गुरु रूप प्यारे साध संगत जे सज जाओ, प्रेम नाल अमृतमय गुरबाणी दे लड़ीवार कथा सरवण करो जे। सतनाम श्री वाहिगुरु साहिब जी, एक ओंकार सतनाम करता उरुख निरपाओ निरवैर, अकाल मूरत अजूनी सैभं गुर प्रसाद, जाप आदि साचु जुगाद साचु है ही साचु, नानक होसी पी साचु। चक्र चिहन अर बरन जात अर पात नहन जिह, रूप रंग अर रेख पेख को कहना सकत किह। अचल मूरत अनपहु प्रकाश अमितो ज कह जय, कोटे इंद्र इंद्राण साहि सहाण गण जय, त्रिपवन महीप सुर नर असुर नेत नेत बन तृण कहत, त्वे सर्व नाम कथ कवन कर्म नाम बरनत सुमत, जेता समुंद सागर नीर भरिया तेते औगण हमारे, दया करहु किश मेहर उपावहो डुबदे पत्थर तारे, जियड़ा अगन बराबर तपै पीतर वगै काती, प्राणवत नानक हुकम पछाण सुख होवै दिन राती, अम्य दृष्ट शुभ कर हर अग पाप सकल मल, काम क्रोध अर लोभ मोह वास कर सब बल, सदा सुख मन वस दुख संसार खुवै, गुर नव निद दरियाउ जन्म हम कालख तुवै, सुकहो टल गुर सेविय अहनिस सहज सुबाई, दर्शन परसय गुरु क जन्म मरण दुख जाई, बेसुमार अथाह अगनत अतोला
ज्यो बुलावहु त्यो नानक दास बोला। ज्यो बुलावहु त्यो नानक दास बोला। सतनाम श्री वाहिगुरु साहिब जी। राग गौड़ी महला पंजवा। एक ओंकार सतगुर प्रसाद। तृष्णा बिरले ही की बुझी है। तृष्णा बिरले ही की बुझी है। रहा कोट जोरे लाख करोरे। मन ना हो रे परै परै ही कौ लुझी है। सुंदर नारी अनेक प्रकारी। पर ग्रह विकारी बुरा भला नहीं सुझी है। अनेक बंधन माया परमत पर माया। गुण निध नहीं गाया। मन बिखै ही मह लुझी है। जा कौरे कृपा करै जीवत सोई मरै। साध संग माया तरै। नानक सोजन दरहर सिझी है। जा कौरे कृपा करै जीवत सोई मरै। साध संग माया तरै। नानक सोजन दरहर सिझी है। वाहिगुरु जी का खालसा। वाहिगुरु जी की फतेह। परम सन्मानयोग गुरु गरीब निवाज वालीए कुल आलम सरवरे कायनात बख्शिशां रहमतां दे सागर ब्रह्म ज्ञान दे सूरज आत्म रस दे दाते कलगी धर दशमेश पिता चिट्टियां बाजां वाले नीले दे शाह असवार शमशेर बहादुर चोजी प्रीतम अमृत के दाते पंथ के वाली सरबंस दानी तख्तां वाले ताजां वाले फौजां वाले बाजां वाले शाही शहनशाह गुरु गोबिंद सिंह परम दयालता करके सरबत जीवां नूं अपने पावन सतजुगी तप अस्थान तखत सचखंड श्री हजूर श्री अवचल नगर साहिब जी दे सुख दे दर्शन दीदार मेले साहित श्री गुरु ग्रंथ साहिब सच्चे पातशाह महाराज साहिब जी दी सतसंगत रूपी गोद दे बख्शिश करके निहाल कृतार्थ कर रहे ने। वड्डियां भागां वालियां ने सतसंगी जना ने सतगुरु जी दे प्यार वालियां ने नेम वालियां ने दूरों नेड़ियों चल के आ करके गुरचरणा विखे हाजरियां भर के पावन दर्शन दीदार करके सतगुरु जी की अमृतमई सुखदाती गुरबाणी नू पढ़ श्रवण अते गायन करके आत्मिक आनंद नू मानना कीता है। सतगुरु सच्चे पातशाह महाराज साहिब जियां दे पावन दरबार दी नित दी मर्यादा दे अनुसार वक्त हो आया है। सतगुरु जी दी पावन अमृतमई गुरबाणी दी चल रही लड़ीवार कथा विचार नू श्रवण करने दा सरबत माई भाई जग्यासु जन मन चित बिरतियां एकागर करके गुरचरणा दा ध्यान धरदिया होया सतगुरु जी दे पावन उपदेश दी कथा विचार श्रवण करके श्रवण भगती राही गुरचरणा विखे हाजरियां भरीए। हिरदे दी एकाग्रता ते रसना दी पवित्रता दे वास्ते सतगुरु जी दा बख्शिया होया नाम उचारण करना करिए जी। सरबत संगत प्यार दे सहत उचारणा करो जी।
सतनाम श्री वाहि गुरु साहिब जी। सतनाम श्री वाहि गुरु साहिब जी। राग गौड़ी महला पंजवा। गुरु गरीब निवाज पर उपकारी धीरज धारी सर्व सुखां दे दाते आत्म ज्ञान दे धानी सत उपदेश दे करता शहीदां दे सिरताज शांति दे पुंज गुरबाणी दे मुजस्मे पंजवें पातशाह श्री गुरु अर्जन देव सच्चे पातशाह जी परम कृपालू जी श्री अमृतसर साहिब जी की धरती नूं भाग लगाउंदिआं होइआं अपने पावन दर्शन दीदार अते अमृत बचना दे नाल निता प्रति बेअंत जीवां दा उधार कर रहे ने। संसार सागर तो नाम रूपी जहाज ते चरणा रूपी जहाज ते चढ़ा करके मुक्ति रूपी किनारे ते ला रहे ने। सभना नूं तिन्हां दीआं कामनावां दे अनुसार मन इशत फल दे करके लोक दे अंदर ते परलोक दे अंदर सुखां दे दाते सतगुरु जी सुख बख्शिश करके मनोकामनावां पूरियां कर रहे ने। सतगुरु जी दे पास संगत दे विचों आए हुए गुरसिखां ने बेनती करना कीती है, हे गरीब निवाज सच्चे पातशाह जी महाराज, मन भावें के विकारी है ते अनेक विकारां दे सहते, पर सच्चे पातशाह जी सारे विकारां दे विचों एक वड्डा भारी विकार तृष्णा भी है। ये जिहड़ी तृष्णा है अग दे अंदर हिरदे दे अंदर अग दे भांबड़ बन के सदा मचदी रहिंदी है, हिरदे नूं तपाउंदी है, जीए नूं तपाउंदी है, मन नूं साड़दी है। सच्चे पातशाह ये तृष्णा की जिहड़ी अग है हिरदे दे विचों बुझदी नहीं। तो साध संगत जी तृष्णा का प्रकार होया करदा है, जितने पदार्थ उपजीविका वास्ते जरूरी ने ओने पदार्थ कोल हुंदिया होया होर पदार्थां दी इच्छा करके ते मन दे विच कल्पदे रहना, जिन्ने चाहीदे ने लोड़ वास्ते ओने कोल मौजूद ने, पर जिन्हां दी लोड़ नहीं जां ज़्यादा ख्वाहिशां वधा करके उन्हां पदार्थां दे पिछे मन करके दौड़ना ये तृष्णा का प्रकार है। सच्चे पातशाह जी महाराज काम क्रोध लोभ मोह हंकार भी हिरदे नूं जलाउंदे ने, तपश पैदा करदे ने, खुआर करदे ने, पर ये तृष्णा भी वड्डा भारी रोग है। गरीब निवाज सच्चे पातशाह जी ऐसा सच का उपदेश बख्शिश करना करो, हिरदे नूं संतोख आवे ते जिहड़ी तृष्णा की तपश है ये कुछ शांत होवे मिट जावे। तो सतगुरु सच्चे पातशाह जी महाराज गुरसिखां की बेनती श्रवण करके गौड़ी राग के अंदर पावन उपदेश की बख्शिश कर रहे हैं जी। एक ओंकार सतगुर प्रसाद। सतगुरु सच्चे पातशाह जी महाराज अकाल पुरख वाहिगुरु जी का मंगल करते ने। एक जो अदुती ब्रह्म है द्वंदवाद तो रहता है, सदा एकता स्वरूप है, एक रस रहने वाला है, इसे प्रकार सुजाति विजाति स्वैगत भेद तो रहता है, उचारणे मात्र से रक्षा करने वाला है, सर्व जीवन का प्रकाशक है, पैदा करने वाला है, सत नाश तो रहत है, गुर पूजनीक है, गुर वड्डा है, सत सभना दे अंदर साखी चेतन होकर के वसया होया है, ते प्रसाद पर स्वाद रसा कसा तो परे है, स्वादा दे विच रसा दे विच रसिया होकर के गलतान खचत नहीं हुंदा है, ऐसा जो हरि अकाल पुरख वाहिगुरु जी का पावन स्वरूप है जी प्राप्त किवें हुंदा है, सतगुर प्रसाद पूरे सतगुरु जी की कृपा दे नाल ऐसे वाहिगुरु जी का मिलाप हुंदा है, प्राप्त हुंदा है, पाया जांदा है। तृष्णा बिरले ही की बूझी है। सतगुरु सच्चे पातशाह जी महाराज फरमावना करदे ने गुरसिखो, ओ कोई विरला ही है जिस दे हिरदे दे अंदरों तृष्णा दी अग दे मचदे हुए भांबड़ बुझ गए ने। विरला ही है जिस दे हिरदे दे अंदरों तृष्णा दी अग्नि बुझी है। तृष्णा विरले ही की, ओ की कोई विरला ही है जिस दे हिरदे दे विचों तृष्णा दा अभाव होया है। नहीं तो साध संगत जी ये जिहड़ी तृष्णा है किसी दी भी थोड़े जतन दे नाल जां बिना सिमरन तो सतगुरु जी दी बख्शिश तो यह तृष्णा बुझदी नहीं जी। फिर बुझदी किवें है? तृष्णा बुझै हर कै नाम,
जिस प्रकार शरीर नू तपश होवे जां अग लग जावे, जिस दे वस्त्रां नू शरीर नू अग फड़ जावे, जेकर दौड़ के नदी विच वड़ जावे, जल विच वड़ जावे, ते जिहड़ी अग्नि है उह बुझ जांदी है। इसे प्रकार हरी अकाल पुरख वाहिगुरु जी का जो नाम है, ये जल रूपी प्रेम रूपी नाम रूपी सरोवर है। तो साध संगत जी जिहड़ा इस नाम रूपी प्रेम रूपी सरोवर दे विच वड़दा है, सतगुरु जी अमृत नाम का छटा मारना करते हैं, तो हिरदे दे विचों तृष्णा की अग नू बुझा देंदे ने। महा संतोख हो वाहिगुर बचनी, जो सतगुरु जी के पावन बचन ने, यह अमृत बचना का छटा है, भाव अमृत बचना की वरखा है। इसे प्रकार जेकर अग लगी हो वरखा पै जाए, अग बुझ जाती है। हिरदे के अंदर तृष्णा की अग लगी है, तो सतगुरु सच्चे पातशाह जी के प्रवचना का मुख दे विचों कृपा स्वरूप बदल स्वरूप सतगुरु जी के मुखार बिंद चो जदों बचना रूपी मीह पैंदा ना, गुरसिख जग्यासु दे हिरदे दे उपर भाव उपदेशां नू हिरदे अंदर ग्रहण करता है, फिर महासंतोख होवै गुर बचनी, सतगुरु जी दे बचना दे नाल वड्डे भारी संतोख नू धारण करता है। प्रभ सिओ लागै पूरन ध्यान, प्रभु परमात्मा जी ने नाल पूरन जी दे नाल, क्योंकि परमात्मा जी पूरन ने, उस सर्ब कला संपन्न परमात्मा जी दे नाम रूपी चरणा दे नाल जदों ध्यान लगता फिर संतोखी हो जाता है। तो जदों संतोख नू धारण करता तां हिरदे दे विचों तृष्णा दी बलदी हुई अग बुझदी है, नहीं तो बुझदी नहीं। तृष्णा विरले ही की बुझी है, कोई विरला है, नहीं बुझदी है। साध संगत जी कोई तृष्णालू ब्राह्मण सी, हिरदे दे विच वड्डी भारी तृष्णा है कि बहुत सारे पदार्थ इकट्ठे कर लवां, बड़े जतन करता, बड़िया गिनतियां गुणदा, बड़े जोड़ तोड़ विछोड़ करता, पर माया प्राप्त हुंदी नहीं, ठगियां भी करता, राहु केतु दे डर दिखा करके लोगों नू पत्रियां खोल करके लुटदा भी है। बड़े जतन किते पर बहुत सारा धन जितना चाहुंदा सी उन्ना प्राप्त नहीं होया, वहमां च पाया भरमां च पाया, पितरां दी पूजा करवाई दान दक्षिणा लई, पर जितने पदार्थ चाहुंदा उतने अजे भी नहीं मिले। तो इस नूं पता लगा जी जिस राजे दे अंदर मैं रहिंदा हाँ उस राजे दा नाम है राजा रघु, ते बहुत वड्डा धर्मात्मा ते वड्डा भारी दानी राजा है। जिहड़ी भी वस्तु उसदे पासों मूहों मंग लईए उही दे दिंदा। इसने हुण जुगत बनाई है कि दान एक ही मंगा ते महिलां दा मालक भी बन जावां ते खजानिया दा मालक भी बन जावां। जे जाके सिद्धियां मोहरां मंगियां ते 2-400, 500, 1000, 2000, 10000 मोहरां मिल जाणगियां ते उह वी इक दिन मुकी जाणियां। इस तरीके दे नाल दान मंगा कि मेरा मंगिया होया दान कदे मुके ही ना। जिस वेले राजे दे दरबार विच पुज्जा ते की देखदा, राजा ते उत्थे हाजर नहीं ते राणी बैठी हुई दान दे रही है। जिहड़ा दान कोई मंगदा राणी दान करी जांदी है। ते जा करके इसने नमस्कार कीती है, राणी ने कहना कीता आओ ब्राह्मण देवता, पैरां नूं हथ लाया, बड़ी कृपा कीती, दर्शन दिते ने, दसो जी किवें आप जी की सेवा करा, जो मंगोगे सो दान दया। तो कहन लगा राणी मैं तो दान विच तैनू मंगण आया सी, तैनू लैणा सी मैं ते राजे दे कोलों दान रूप दे विच। साध संगत जी वह समा ऐसा ही सी, ब्राह्मण नू राजे तक भी सारे देवता मनते सन, भगवान की मूर्त मनते सन, तो ब्राह्मण अपने मूहों मंगया दान जा करके अपने जजमाना तो लैंदा सी, ते जे कोई दान नहीं सी देंदा ते सराप देण दा डर दे करके धक्के दे नाल उसनू डरा के दान लै लैणा। तो कहन लगा राणी मैं ते तेनू ही दान विच लैणा सी। राणी ने हाथ जोड़ दिते, ब्राह्मण देवता अपना खुद का दान मैं ते नहीं ना कर सकती, मेरा तन मन धन सब राजे का, मेरे पति का, मैं राजे के हुक्म के अंदर है, राजे नू अधिकार है, चाहे दान करे चाहे रख लवे, उस दे अगे मेरा जोर नहीं, पर अपना दान मैं आपे नहीं कर सकती, इस करके मैनू खिमा करियो, इस दान नाल तुहाडी सेवा नहीं कर सकती। अगले दिन आ गया, अगले दिन राजा संघासन ते बैठा दान कर रहा है, ते राजे ने पुछना कीता ब्राह्मण देवता दसो की सेवा करिए की दान देइए। ते कहन लगा राजन तुहाडी राणी ही मैनू दान दे विच चाहीदी है। ते इस वेले राजे ने हिरदे दे अंदर कोई बुरा संकल्प ना लिआंदा, देवता जाण करके अपनी राणी दान दे विच दे दित्ती। ते तृष्णालू ब्राह्मण कहन लगा कहिंदा राजन राणी ते दे दित्ती, ये महिला दे विच जमी है, महिला विच पली है, महिला विच विआह होया, सारी जिंदगी महिला च इसदी निकली है,
ਤੇ ਹੁਣ ਜਾ ਕੇ ਆਪਣੀ ਕੁੱਲੀ 'ਚ ਕਿਵੇਂ ਬਿਠਾ ਲਵਾਂ? ਮਹਿਲਾਂ 'ਚ ਰਹਿਣ ਵਾਲੀ ਤੇ ਮਹਿਲਾਂ 'ਚ ਹੀ ਰਹਿ ਸਕਦੀ ਹੈ, ਦੱਸੋ ਇਸ ਨੂੰ ਰੱਖਾਂ ਕਿੱਥੇ? ਤੇ ਰਾਜੇ ਨੇ ਮਹਿਲ ਦੇ ਦਿੱਤੇ, ਕਹਿਣ ਲੱਗਾ ਠੀਕ ਹੈ ਭਾਈ ਤੈਨੂੰ ਮਹਿਲ ਬਖਸ਼ੇ, ਤੂੰ ਵੀ ਮਹਿਲਾਂ ਵਿੱਚ ਰਹਿ ਤੇ ਰਾਣੀ ਵੀ ਮਹਿਲਾਂ ਵਿੱਚ ਰਹੇ। ਫਿਰ ਖੜਾ ਹੋ ਗਿਆ ਮਹਾਰਾਜ, ਮਹਿਲ ਤਾਂ ਦੇ ਦਿੱਤੇ ਪਰ ਮਹਿਲ ਦੀਆਂ ਕੰਧਾਂ ਤੇ ਨਹੀਂ ਖਾਣੀਆਂ, ਖਵਾਵਾਂ ਕਿੱਥੋਂ? ਤੇ ਰਾਜੇ ਨੇ ਖਜ਼ਾਨੇ ਦੇ ਦਿੱਤੇ, ਠੀਕ ਹੈ ਬ੍ਰਾਹਮਣ ਦੇਵਤਾ ਖਜ਼ਾਨੇ ਵੀ ਤੈਨੂੰ ਦਿੱਤੇ, ਹੁਣ ਤੇ ਤੈਨੂੰ ਖਾਂਦਿਆਂ ਪੀਂਦਿਆਂ ਕਦੇ ਤੋਟ ਨਹੀਂ ਆਵੇਗੀ। ਇਸ ਨੇ ਅਗਲਾ ਸਵਾਲ ਕਰ ਦਿੱਤਾ ਕਿਉਂਕਿ ਤ੍ਰਿਸ਼ਨਾ ਨਹੀਂ ਨਾ ਬੁੱਝਦੀ। ਕਹਿੰਦਾ ਮਹਾਰਾਜ ਖਜ਼ਾਨੇ ਤਾਂ ਤੁਸਾਂ ਦੇ ਦਿੱਤੇ, ਚੋਰ ਧਾੜਵੀ ਡਾਕੂ ਲੋਕ ਆਉਣਗੇ, ਕਿਸੇ ਹੋਰ ਨੂੰ ਪਤਾ ਲੱਗੇਗਾ ਬ੍ਰਾਹਮਣ ਕੋਲ ਖਜ਼ਾਨੇ ਨੇ, ਲੁੱਟ ਕੇ ਲੈ ਜਾਣਗੇ, ਖਜ਼ਾਨਿਆਂ ਦੀ ਰਖਵਾਲੀ ਕਿੰਨੇ ਕਰਨੀ ਹੈ? ਰਾਜੇ ਨੇ ਸਾਰੀ ਸੈਨਾ ਵੀ ਦੇ ਦਿੱਤੀ, ਚੱਲ ਸੈਨਾ ਵੀ ਤੈਨੂੰ ਦਿੱਤੀ, ਤੇਰੀ ਵੀ ਰਖਵਾਲੀ ਕਰੂ ਤੇ ਤੇਰੇ ਖਜ਼ਾਨਿਆਂ ਦੀ ਵੀ ਰਖਵਾਲੀ ਕਰੂ। ਫਿਰ ਅਗਲਾ ਸਵਾਲ ਕਰ ਦਿੱਤਾ, ਰਾਜਨ ਸੈਨਾ ਤੇ ਸਾਰੀ ਤੂੰ ਮੈਨੂੰ ਦੇ ਦਿੱਤੀ, ਏਡੀ ਵੱਡੀ ਸੈਨਾ ਦਾ ਖਰਚ ਕਿਵੇਂ ਚੱਲੇਗਾ? ਹੁਣ ਸਾਰੀ ਸੈਨਾ ਦਾ ਜੇ ਖਜ਼ਾਨੇ 'ਚੋਂ ਖਰਚ ਕਰ ਲੱਗਾ ਤੇ ਕੁਛ ਮਹੀਨੇ 'ਚ ਮੁੱਕ ਜਾਣਾ, ਸੈਨਾ ਦਾ ਖਰਚ ਕਿਵੇਂ ਚੱਲੇ? ਤੇ ਰਾਜੇ ਨੇ ਜਿਤਨਾ ਉਸਦਾ ਵੱਡਾ ਭਾਰੀ ਰਾਜ ਸੀ ਸਾਰੇ ਰਾਜ ਦਾ ਹੀ ਸੰਕਲਪ ਕਰ ਦਿੱਤਾ, ਸਾਰਾ ਰਾਜ ਭਾਗ ਜਗੀਰਾਂ ਤੈਨੂੰ ਬਖਸ਼ੀਆਂ, ਜਿਵੇਂ ਮਾਮਲਾ ਮੈਨੂੰ ਆਉਂਦਾ ਸੀ ਹੁਣ ਤੈਨੂੰ ਆਵੇਗਾ ਤੇ ਸੈਨਾ ਦਾ ਖਰਚ ਵੀ ਚੱਲਦਾ ਰਹੇਗਾ। ਰਾਣੀ ਵੀ ਲੈ ਲਈ, ਮਹਿਲ ਵੀ ਲੈ ਲਏ, ਖਜ਼ਾਨੇ ਵੀ ਲੈ ਲਏ, ਸੈਨਾ ਵੀ ਲੈ ਲਈ ਤੇ ਰਾਜ ਭਾਗ ਵੀ ਲੈ ਲਿਆ। ਰਾਜੇ ਨੇ ਵਿਚਾਰ ਕੀਤੀ, ਮੈਂ ਜਵਾਨੀ ਦੀ ਅਵਸਥਾ ਵਿੱਚ ਬੜੇ ਸੁੱਖ ਭੋਗੇ ਨੇ, ਰਾਜ ਭੋਗੇ ਨੇ, ਵਿਸ਼ੇ ਭੋਗੇ ਨੇ, ਹੁਣ ਸਰੀਰ ਦੇ ਉੱਪਰੋਂ ਬੁਢਾਪੇ ਦੀ ਅਵਸਥਾ ਹੈ ਤੇ ਮੈਨੂੰ ਤਪ ਕਰਨਾ ਚਾਹੀਦਾ। ਹਿਰਦੇ ਦੇ ਵਿੱਚ ਵੈਰਾਗ ਸੀ, ਜੰਗਲਾਂ ਨੂੰ ਚਲਿਆ ਗਿਆ, ਜਾ ਕੇ ਤਪ ਕਰਨ ਲੱਗ ਗਿਆ। ਰਾਤ ਦਿਨ ਨਿਰਵਿਕਲਪ ਸਮਾਧੀ ਲਾ ਕਰਕੇ ਤਪ ਨੂੰ ਸਾਧਦਾ ਬੈਠਾ ਹੈ ਤੇ ਨਾਰਦ ਮੁਨੀ ਜੀ ਲੰਘਦੇ ਹੋਏ ਆਏ ਤੇ ਇਸਨੂੰ ਅਮਰ ਫਲ ਦੇ ਗਏ। ਮਹਾਤਮਾ ਜੀ, ਤੁਸੀਂ ਵੱਡੇ ਭਾਰੀ ਦਾਨੀ ਹੋ, ਵੱਡੇ ਭਾਰੀ ਪਰਉਪਕਾਰੀ ਹੋ, ਵੱਡੇ ਭਾਰੀ ਤਪੱਸਵੀ ਬਣ ਗਏ ਹੋ, ਇਸ ਅਮਰ ਫਲ ਨੂੰ ਖਾ ਲਓ। ਅਮਰ ਫਲ ਦਾ ਮਹਾਤਮ ਇਹ ਹੁੰਦਾ ਖਾਣ ਦਾ, ਜਿਹੜਾ ਖਾਂਦਾ ਉਹ ਨੌਜਵਾਨ ਹੋ ਜਾਂਦਾ, ਜਵਾਨੀ ਆ ਜਾਂਦੀ ਹੈ, ਬੁਢਾਪਾ ਟਲ ਜਾਂਦਾ, ਫਿਰ ਤੋਂ ਤੁਹਾਡੇ 'ਤੇ ਜਵਾਨੀ ਆ ਜਾਵੇਗੀ, ਤਪ ਕਰਨਾ ਸੌਖਾ ਹੋਵੇਗਾ, ਭੁੱਖਾਂ ਪਿਆਸਾਂ ਕੱਟਣੀਆਂ ਸੌਖੀਆਂ ਹੋ ਜਾਣਗੀਆਂ, ਇਹ ਜੰਗਲ ਵਿੱਚ ਵੱਸ ਕੇ ਠੰਡਾਂ ਗਰਮੀਆਂ ਸਹਾਰਨੀਆਂ ਸੌਖੀਆਂ ਹੋ ਜਾਣਗੀਆਂ, ਅਮਰ ਫਲ ਖਾ ਲਓ। ਨਾਰਦ ਮੁਨੀ ਅਮਰ ਫਲ ਦੇ ਕੇ ਚਲਿਆ ਗਿਆ ਤੇ ਰਘੂ ਰਾਜਾ ਪਰਉਪਕਾਰੀ ਸੁਭਾਅ ਦਾ ਸੀ, ਸੋਚਣ ਲੱਗਾ ਬ੍ਰਾਹਮਣ ਵਿਚਾਰਾ ਬਜ਼ੁਰਗ ਹੈ, ਰਾਣੀ ਜਵਾਨ ਹੈ, ਜਾ ਕਰਕੇ ਇਹ ਜਿਹੜਾ ਫਲ ਹੈ ਇਹ ਉਸ ਬੁੱਢੇ ਬ੍ਰਾਹਮਣ ਨੂੰ ਦੇ ਦਿਆਂ ਜਿਹੜਾ ਰਾਜਾ ਬਣ ਬੈਠਾ, ਉਹ ਜਵਾਨ ਹੋ ਜਾਵੇਗਾ, ਨਾਲੇ ਰਾਜ ਕਾਜ ਦੇ ਭਾਰ ਸੰਭਾਲਣੇ ਸੌਖੇ ਥੋੜ੍ਹੇ ਬੁਢਾਪੇ ਵਿੱਚ, ਉਸ ਨੂੰ ਦੇ ਦੇਵਾਂ। ਰਾਜ ਵਿੱਚ ਗਿਆ, ਜਾ ਕਰਕੇ ਉਸ ਬ੍ਰਾਹਮਣ ਨੂੰ ਅਮਰ ਫਲ ਦੇ ਦਿੱਤਾ, ਬ੍ਰਾਹਮਣ ਦੇਵਤਾ ਜੀ ਤੁਸੀਂ ਰਾਜਾ ਬਣ ਚੁੱਕੇ ਹੋ, ਰਾਜਨ ਹੁਣ ਇਹ ਅਮਰ ਫਲ ਖਾ ਲਓ, ਤੁਸੀਂ ਜਵਾਨ ਹੋ ਜਾਓਗੇ। ਰਾਜਾ ਤੇ ਫਲ ਦੇ ਕਰਕੇ ਚਲੇ ਗਿਆ ਪਰ ਬ੍ਰਾਹਮਣ ਦੇ ਮਨ ਵਿੱਚ ਪਾਪ ਕੰਬਦਾ, ਮਨ ਵਿੱਚ ਆਇਆ, ਕਹਿਣ ਲੱਗਾ ਰਾਣੀ ਦਾ ਦਾਨ ਲੈਣ ਆਇਆ ਸੀ, ਸਭ ਕੁਝ ਹੀ ਦਾਨ ਵਿੱਚ ਲੈ ਲਿਆ, ਰਾਜੇ ਦੇ ਮਨ ਵਿੱਚ ਮੇਰੇ ਪਰ ਥਾਏ ਕੋਈ ਈਰਖਾ ਵੈਰ ਨਾ ਆ ਗਿਆ ਹੋਵੇ, ਹੋਵੇ ਨਾ ਰਾਜਾ ਮੈਨੂੰ ਕੋਈ ਜ਼ਹਿਰ ਦਾ ਫਲ ਦੇ ਕਰਕੇ ਮਾਰਨਾ ਹੀ ਚਾਹੁੰਦਾ ਹੋਵੇ, ਫਿਰ ਆਪਣਾ ਰਾਜ ਪ੍ਰਾਪਤ ਕਰਨ ਵਾਸਤੇ ਇਹ ਫਲ ਮੈਂ ਨਹੀਂ ਖਾਣਾ, ਡਰ ਗਿਆ ਹੈ, ਅੰਦਰੋਂ ਪਾਪ ਕੰਬਦੇ ਨੇ। ਤੇ ਉਸ ਵੇਲੇ ਆਪਣੇ ਸੇਵਾਦਾਰਾਂ ਨੂੰ ਹੁਕਮ ਦਿੱਤਾ, ਜੀ ਆ ਜ਼ਹਿਰ ਦਾ ਫਲ ਮੈਨੂੰ ਦੇ ਕੇ ਗਿਆ ਰਾਜਾ, ਇਸ ਨੂੰ ਟੋਆ ਪੁੱਟ ਕੇ ਕਿਧਰੇ ਦੱਬ ਦਿਓ। ਤੇ ਉਹ ਸੇਵਾਦਾਰਾਂ ਨੇ ਜਿੱਥੇ ਘੋੜਿਆਂ ਦਾ ਤਬੇਲਾ ਸੀ, ਤਬੇਲੇ ਵਿੱਚ ਇੱਕ ਥਾਂ ਪੁੱਟੀ ਹੈ ਤੇ ਉੱਥੇ ਅਮਰ ਫਲ ਨੂੰ ਦੱਬ ਦਿੱਤਾ। ਇੱਧਰ ਜਿਹੜੀ ਰਾਣੀ ਸੀ ਕਿਸੇ ਗੱਲ ਤੋਂ ਆਪਣੀ ਗੋਲੀ ਦੇ ਨਾਲ ਨਾਰਾਜ਼ ਹੋਈ, ਨਾਲੇ ਉਸ ਨੂੰ ਝਿੜਕਿਆ, ਨਾਲੇ ਗੋਲੀ ਨੂੰ ਮਾਰਿਆ। ਤੇ ਬਜ਼ੁਰਗ ਗੋਲੀ ਵਿਚਾਰੀ ਸੋਚਦੀ ਹੈ, ਸਾਰੀ ਉਮਰ ਇਹਨਾਂ ਮਹਿਲਾਂ ਦੇ ਵਿੱਚ ਸੇਵਾ ਕਰਦਿਆਂ ਬਤੀਤ ਕਰ ਦਿੱਤੀ, ਜ਼ਰਾ ਜਿੰਨੀ ਭੁੱਲ ਹੋ ਗਈ ਤੇ ਸਾਰੀ ਉਮਰ ਦੀ ਕੀਤੀ ਹੋਈ ਸੇਵਾ ਖੂਹ ਖਾਤੇ ਪੈ ਗਈ, ਇੱਕ ਗਲਤੀ ਹੋਈ ਹੈ, ਚਪੇੜਾਂ ਦੀ ਮਾਰ ਪਈ ਹੈ, ਝਿੜਕਾਂ ਪਈਆਂ ਨੇ, ਐਸੀ ਜ਼ਿੰਦਗੀ ਵਿੱਚ ਕੀ ਰੱਖਿਆ ਕਿ ਸਾਰੀ ਉਮਰ ਕਿਸੇ ਦੀ ਗੁਲਾਮੀ ਕਰਦੇ ਰਹੀਏ ਤੇ ਜ਼ਰਾ ਜਿੰਨੀ ਗਲਤੀ ਹੋਣ 'ਤੇ ਝਿੜਕਾਂ ਮਾਰ, ਐਸੀ ਜ਼ਿੰਦਗੀ ਦੇ ਨਾਲ ਉੱਥੇ ਮਰ ਜਾਣਾ ਚੰਗਾ। ਮਨ ਵਿੱਚ ਵਿਚਾਰ ਆਇਆ ਮੈਂ ਜ਼ਹਿਰ ਖਾ ਕੇ ਮਰ ਜਾਵਾਂ, ਹੁਣ ਜ਼ਹਿਰ ਮਿਲੇ ਕਿੱਥੋਂ? ਫਿਰ ਚੇਤਾ ਆਇਆ ਕਿ ਜਿਹੜਾ ਬ੍ਰਾਹਮਣ ਬਣ ਬੈਠਾ ਰਾਜਾ ਹੈ, ਇਸਨੇ ਜ਼ਹਿਰ ਦਾ ਫਲ ਘੋੜਿਆਂ ਦੇ ਤਬੇਲੇ ਵਿੱਚ ਦੱਬ ਦਿੱਤਾ ਸੀ। ਉਸੇ ਵੇਲੇ ਗਈ ਹੈ ਘੋੜਿਆਂ ਦੇ ਤਬੇਲੇ ਵਿੱਚੋਂ ਉਹ ਥਾਂ ਪੁੱਟ ਕਰਕੇ ਜ਼ਹਿਰ ਸਮਝ ਕਰਕੇ ਉਸ ਫਲ ਨੂੰ ਖਾ ਲਿਆ ਤੇ ਸਾਧ ਸੰਗਤ ਜੀ ਖਾਂਦਿਆਂ ਸਾਰ ਜਵਾਨ ਹੋ ਗਈ, ਬੁਢੇਪਾ ਸਰੀਰ ਤੋਂ ਚਲਿਆ ਗਿਆ ਪਰ ਯੌਵਨਵਤੀ ਹੋ ਗਈ। ਤੇ ਜਦੋਂ ਰਾਜੇ ਨੂੰ ਪਤਾ ਲੱਗਾ ਕਿ ਫਲਾਨੀ ਗੋਲੀ ਨੂੰ ਰਾਣੀ ਨੇ ਮਾਰਿਆ ਸੀ, ਉਹ ਜਵਾਨ ਹੋ ਗਈ ਹੈ, ਆਪਣੇ ਕੋਲ ਸੱਦ ਲਿਆ, ਦੱਸ ਤੇਰਾ ਬੁਢਾਪਾ ਕਿੱਥੇ ਗਿਆ, ਕਿੱਥੋਂ ਤੇਰੇ 'ਤੇ ਜਵਾਨੀ ਚੜ੍ਹ ਗਈ, ਕੀ ਐਸਾ ਯਤਨ ਕੀਤਾ? ਤੇ ਉਸ ਨੇ ਦੱਸਣਾ ਕੀਤਾ, ਹੇ ਬ੍ਰਾਹਮਣ ਦੇਵਤਾ, ਜਿਸ ਨੂੰ ਤੂੰ ਜ਼ਹਿਰ ਦਾ ਫਲ ਸਮਝ ਕਰਕੇ ਘੋੜਿਆਂ ਦੇ ਦਬੇਲੇ 'ਚ ਦੱਬ ਦਿੱਤਾ ਸੀ, ਉਸ ਫਲ ਨੂੰ ਖਾ ਲਿਆ, ਉਹ ਸੱਚਮੁੱਚ ਹੀ ਅਮਰ ਫਲ ਸੀ, ਮੈਂ ਖਾ ਕੇ ਜਵਾਨ ਹੋ ਗਈ ਹੈ।
ब्राह्मण दे मन नूं बड़ी चिंता लगी है, फल ते मैनू खाना चाहीदा सी, गलती हो गई, हुण की कीता जावे। हुण जतन यह किया जावे फिर तो रघु राजे नूं लभ्या जावे ते उहनूं आख्या जावे जिहड़ा फल पहलां दिता सी हुण फिर दे, मैं खाणा है। छपाई भेज दिते ने, पता करा लिया, जंगल विच रघु राजा कित्थे तपस्या करदा है, जा पुज्जा, हे राजन मेरे पासों गलती हो गई, फल मैं ते खा नहीं सकिया पर गोली ने खा लिया ते जवान हो गई है, हुण कृपा करो मेरे उपर ते जिहड़ा अमर फल मैनूं पहलां दिता सी उदां दा अमर फल फिर दे दिओ, मैं खाणा चाहुंदा है। ते राजा कहण लगा, जी मैनूं ते पता नहीं अमर फल कित्थों आया है, वह ते नारद मुनि जी लंघदे लंघदे मैनूं फड़ा गए सी, मैं तुहानूं दे दिता। कहिंदा जी चलो फिर नारद मुनि जी दे कोल चलीए। नारद मुनि जी दे कोल गए, जाके पुछया, हे मुनि जन, हे श्रेष्ठ मुनिवर, अमर फल जिहड़ा तुसां ने सानूं दिता सी उह कित्थों लिया है, मैनू वह अमर फल होर चाहीदा है। ते नारद मुनि कहण लगा, जी मैनू ते पता नहीं अमर फल कित्थे हुंदे ने, मैनू ते भोलेनाथ महादेव जी ने दिता सी। फिर नारद मुनि रघु राजा ते वह ब्राह्मण जिहड़ा राजा बन बैठा सी तिन्ने शिवजी दे कोल चले गए, हे महादेव अमर फल चाहीदा है जिहड़ा तुसां नारद नूं दिता सी, अज सानूं वी चाहीदा है। ते भोलेनाथ कहण लगे, महादेव कहण लगे, हे राजन वह फल ते दरिया विच रुड़िया आउंदा सी ते दरिया दे विचों फड़ के मैं नारद मुनि नूं दे दिता। कहण लगे, फिर जे दरिया दे विच रुड़िया आउंदा सी जरूर किते दूर नेड़े दरिया दे किनारे कोई बाग कोई दरख्त होवेगा जिहनूं अमर फल लगदे ने। फिर नारद मुनि इसे प्रकार रघु राजा ते जिहड़ा ब्राह्मण सी ना अमर फल दी भाल करदिआं दरिया दे कंढे कंढे तुरे जांदे ने। तुरदिआं तुरदिआं जदों बहुत दूर चले गए ते अगे जाके की देखदे ने, इक बहुत वड्डा बाग है, बड़ा वड्डा बगीचा, ते सारा ही जिहड़ा बगीचा वह अमर फलां दा है, बहुत दरख्त ने, बड़े अमर फल लगे हुए ने। तो जदों उस बाग के अंदर प्रवेश कर लगे तो की देखना कीता, एक लकड़ का वड्डा सारा बोर्ड लगा है, फटा लगा है, उस दे उपर लिखा होया कि रघु राजे ने अपना राजदान किया जिस दे बदले उसनू स्वर्ग का राज मिलेगा, तो स्वर्ग का राज भोगण तो बाद वैकुंठ धाम के अंदर वासा मिलेगा। ते नाल लिखिया होया उसने एक अमर फल दान किया सी जिस दे बदले दे विच ए अमर फलां दा बाग वड्डा भारी उसनू मिलेगा, ए उस दे दान दा फल है। ते जिहड़ा ब्राह्मण सी त्रिशनालू एक अमर फल लैणा चाहुंदा सी पर जदों बाग सामने दिसिया ते त्रिशना होर वध गई। कहण लगा, हे राजन तुसी ते परउपकारी हो, घर बार छड्ड दिता, रिश्तेदार सके संबंधियां दे नाल तुहाडा मूंह कोई नहीं, एडा वड्डा बाग ते इन्ने अमर फल तुसी की करने आ, ते ये अमर फल का जिहड़ा बाग है ये भी मैनू ही दान दे दिओ। रघु राजा कहण लगा, जी सत बचन गल तां तेरी ठीक है, बुढ़ापे की अवस्था है, जिहड़े जिंदगी दे थोड़े दिन बचे ने मैं ते तपस्या करके भजन करके बतीत करने ने, मैं अमर फलां दे बाग नूं की करना है। ते इस वेले वैकुंठ धाम के अंदर विष्णु भगवान जी नूं सोच पै गई, सोचण लगे राजदान किया सी ते स्वर्ग का राज भी देना ते वैकुंठ धाम च निवास भी देना है, एक अमर फल दान दिता सी ते बदले विच एडा वड्डा बगीचा एडा वड्डा बाग राजे रघु नूं देना है दान दे बदले, ते जे एडा वड्डा बाग दान दे दिता ते फिर इस दे फल वजो की देना करांगे, होर की देना करिए। अपने पारखदा नूं सद लिया, कहण लगा, तको इस ब्राह्मण वल, राज भाग प्राप्त कर लिया, राणी लै लई, खजाने लै लए, सैना लै लई, जगीरां दा मालक, एडी वड्डी संपत्ति विभूति दा राज दा मालक बन गया, पर तृष्णा नहीं मुकी। जे हुण राजे ने इसनू बाग जिहड़ा दान विच दे दिता ना तो हुण समझ नहीं आउंदा कि राजे नू एडे वड्डे भारी दान दे बदले विच होर असी की देवांगे। ते ब्राह्मण दी तृष्णा ते मुकनी नहीं, पारखदो हुण एक काम करो, ब्राह्मण ही मुका दिओ, जिउंदे जी तृष्णा नहीं मुकनी, ते जे तृष्णा नहीं मुकदी फिर तृष्णा वाले नू ही मुका दिओ, होर ते इलाज कोई बचिया नहीं। पारखदा नू कहना कीता, क्योंकि समें दा रिवाज सी पाणी दी चुली भर के संकल्प करके बचन करके चूली चो पानी छड़ दिता जाता सी, इस नूं कहा जाता सी जल छड़ना। सो कहण लगा, उसके जल छड़न तो पहला संकल्प करन तो पहला चुली छड़न तो पहला चुली छड़ना भी कहा जाता है, चुली छड़न तो पहला पहला जा करके ब्राह्मण का फाहा वढ़ दिओ कि बाग दान ही ना कर दे। हुण इधरों गोड्या गोड्या तक पानी दे विच पंडित भी खड़ा है, रघु राजा भी खड़ा है, पानी की चुली भरी है, संकल्प राजा कर रहा है, ब्राह्मण देवता इतना वड्डा जिहड़ा अमर फलां दा बाग है मेरे दान दे बदले मैनू मिलना सी, मैं तेनू दान कीता, ये संकल्प करना सी, बोल के बचन करके फिर जल छड़ना सी।
ਤੇ ਪਾਰਖ ਦਾ ਆਪਣੀ ਸ਼ਕਤੀ ਦੇ ਨਾਲ ਝੱਟ ਹੀ ਉੱਥੇ ਪ੍ਰਗਟ ਹੋ ਗਏ ਤੇ ਚੁਲੀ ਛੱਡਣ ਤੋਂ ਪਹਿਲਾਂ ਸੰਕਲਪ ਕਰਨ ਤੋਂ ਪਹਿਲਾਂ ਜ਼ੋਰ ਦੇ ਨਾਲ ਧੱਕਾ ਮਾਰਿਆ ਤੇ ਬ੍ਰਾਹਮਣ ਸਿੱਧਾ ਦਰਿਆ ਦੇ ਵਿੱਚ ਰੁੜਦਾ ਹੁਣ ਗੋਤੇ ਖਾਂਦਾ ਡੁਬਕੀਆਂ ਲਾਉਂਦਾ ਬਾਹੜੀਆਂ ਪਾਉਂਦਾ ਮੈਨੂੰ ਬਚਾ ਲਓ ਤੇ ਪਾਰਖਾਦ ਕਹਿਣ ਲੱਗੇ ਤੈਨੂੰ ਬਚਾਉਣ ਨਹੀਂ ਡੋਬਣ ਆਏ ਹਾਂ ਡੋਬਣ ਆਏ ਹਾਂ ਬਚਾਵੇ ਤੈਨੂੰ ਕੌਣ ਰਾਜਾ ਰਘੂ ਬਚਾਉਣ ਲੱਗਾ ਪਰਉਪਕਾਰੀ ਸੁਭਾਅ ਸੀ ਪਾਰਖਦਾ ਨੇ ਉਸੇ ਵੇਲੇ ਬੇਨਤੀ ਕਰ ਦਿੱਤੀ ਨਹੀਂ ਮਹਾਰਾਜ ਵਿਸ਼ਨੂੰ ਭਗਵਾਨ ਜੀ ਦਾ ਹੁਕਮ ਹੈ ਇਸਦਾ ਜੂਣਾ ਜਿਹੜਾ ਨਾ ਉਹ ਸਮਾਜ ਵਾਸਤੇ ਕਿਸੇ ਪ੍ਰਕਾਰ ਗੁਣਕਾਰੀ ਨਹੀਂ ਤ੍ਰਿਸ਼ਨਾਲੂ ਦੀ ਤ੍ਰਿਸ਼ਨਾ ਬੁੱਝਦੀ ਨਹੀਂ ਇਸ ਤ੍ਰਿਸ਼ਨਾ ਦੇ ਨਾਲ ਇਸਦਾ ਹਿਰਦਾ ਤੇ ਸਾੜਦਾ ਲੋਕਾਂ ਨੂੰ ਬਹੁਤਾ ਦੁਖੀ ਕਰੇਗਾ ਧਨ ਪਦਾਰਥ ਸਾਰਿਆਂ ਕੋਲੋਂ ਖੋਹ ਕਰਕੇ ਆਪਣੇ ਖਜ਼ਾਨੇ ਭਰੇਗਾ ਇਹਨੇ ਕਿਹੜਾ ਪ੍ਰਜਾ ਨੂੰ ਸੁੱਖ ਦੇਣਾ ਭਗਵਾਨ ਦਾ ਹੁਕਮ ਹੈ ਇਸ ਨੂੰ ਡੁੱਬ ਕੇ ਹੀ ਮਰਨ ਦਿਓ ਬਾਹੜੀਆਂ ਪਾਉਂਦਾ ਜੀ ਕੱਢ ਲਵੋ ਕਹਿੰਦੇ ਕੱਢਣ ਨਹੀਂ ਮਾਰਨ ਆਏ ਹਾਂ ਸਾਡੇ ਤੋਂ ਬਚਣ ਦੀ ਇੱਛਾ ਨਾ ਰੱਖ ਇਸ ਪ੍ਰਕਾਰ ਉਸ ਤ੍ਰਿਸ਼ਨਾਲੂ ਨੂੰ ਡੁੱਬ ਕਰਕੇ ਮਾਰਨਾ ਕੀਤਾ ਸੀ ਤੇ ਹਜ਼ੂਰ ਫਰਮਾਵਣਾ ਕਰਦੇ ਨੇ ਐਸਾ ਮਨੁੱਖ ਦਾ ਮਨ ਹੈ ਤ੍ਰਿਸ਼ਨਾ ਇਸ ਦੀ ਨਹੀਂ ਬੁੱਝਦੀ ਹੈ ਜੇਕਰ ਥੋੜੇ ਪਦਾਰਥ ਪ੍ਰਾਪਤ ਹੋਣ ਹੋਰਨਾਂ ਵੱਲ ਦੌੜਦਾ ਹੋਰ ਪ੍ਰਾਪਤ ਹੋ ਜਾਣ ਹੋਰ ਅੱਗੇ ਤੋਂ ਅੱਗੇ ਦੌੜਦਾ ਪਿਆਰਿਓ ਕੋਈ ਵਿਰਲਾ ਕੋਈ ਕਰੋੜਾਂ 'ਚੋਂ ਇੱਕ ਅੱਧ ਵਿਰਲਾ ਜਿਸ ਦੇ ਹਿਰਦੇ ਦੇ ਵਿੱਚੋਂ ਤ੍ਰਿਸ਼ਨਾ ਬੁੱਝਦੀ ਹੈ ਨਹੀਂ ਤਾਂ ਬਹੁਤੇ ਪਦਾਰਥ ਪ੍ਰਾਪਤ ਕਰਨੇ ਦੇ ਨਾਲ ਵੀ ਤ੍ਰਿਸ਼ਨਾ ਇਨਸਾਨ ਦੇ ਮਨ 'ਚੋਂ ਨਹੀਂ ਜਾਂਦੀ ਹੈ ਜੀ ਵਿਸਰਾਮ ਦੇ ਕਰਕੇ ਹਜ਼ੂਰ ਫਰਮਾਉਂਦੇ ਨੇ ਜੀ ਕੋਟ ਜੋਰੇ ਲੱਖ ਕਰੋਰੇ ਤੇ ਸਿੱਖਾਂ ਨੇ ਬੇਨਤੀ ਕੀਤੀ ਸੱਚੇ ਪਾਤਸ਼ਾਹ ਜਿਨ੍ਹਾਂ ਨੂੰ ਤੇ ਪਦਾਰਥ ਨਹੀਂ ਮਿਲਦੇ ਫਿਰ ਇੱਛਾ ਬਣੀ ਰਹਿੰਦੀ ਹੈ ਤ੍ਰਿਸ਼ਨਾ ਲੱਗੀ ਰਹਿੰਦੀ ਹੈ ਮਿਲ ਜਾਣ ਪਰ ਜਿਨ੍ਹਾਂ ਨੂੰ ਬਹੁਤ ਸਾਰੇ ਪਦਾਰਥ ਪ੍ਰਾਪਤ ਹੋ ਜਾਣ ਉਹਨਾਂ ਦੀ ਤਾਂ ਤ੍ਰਿਸ਼ਨਾ ਬੁੱਝ ਜਾਂਦੀ ਹੋਵੇਗੀ ਜਿਤਨੀ ਮਨ ਦੀ ਭਾਵਨਾ ਮਨ ਦਾ ਸੰਕਲਪ ਹੈ ਇੰਨੇ ਲੱਖ ਪ੍ਰਾਪਤ ਹੋ ਜਾਣ ਇੰਨੇ ਕਰੋੜ ਪ੍ਰਾਪਤ ਹੋ ਜਾਣ ਜੇ ਓਨੇ ਧਨ ਦੀ ਪਦਾਰਥਾਂ ਦੀ ਪ੍ਰਾਪਤੀ ਹੋ ਜਾਵੇ ਫਿਰ ਤੇ ਤ੍ਰਿਸ਼ਨਾ ਬੁੱਝ ਜਾਂਦੀ ਹੋਵੇਗੀ ਤੇ ਹਜ਼ੂਰ ਫਰਮਾਉਂਦੇ ਨੇ ਪਿਆਰਿਓ ਤਾਂ ਵੀ ਨਹੀਂ ਬੁੱਝਦੀ ਤ੍ਰਿਸ਼ਨਾ ਦੀ ਅੱਗ ਐਵੇਂ ਹੈ ਜਿਸ ਪ੍ਰਕਾਰ ਅੱਗ ਦੇ ਭਾਂਬੜ ਮੱਚਦੇ ਹੋਣ ਤੇ ਉੱਪਰ ਲੱਕੜਾਂ ਪਾਈ ਜਾਈਏ ਜਿਹੜੀ ਪਦਾਰਥਾਂ ਦੀ ਪ੍ਰਾਪਤੀ ਹੈ ਤ੍ਰਿਸ਼ਨਾਲੂ ਹਿਰਦੇ ਵਾਸਤੇ ਲੱਕੜਾਂ ਵਾਂਗੂ ਹੈ ਤੇ ਬਲਦੀ ਅੱਗ ਦੇ ਉੱਪਰ ਜਿੰਨੀਆਂ ਲੱਕੜਾਂ ਪਾਵਾਂਗੇ ਅੱਗ ਦੇ ਭਾਂਬੜ ਓਨੇ ਜ਼ੋਰ ਜ਼ੋਰ ਦੇ ਨਾਲ ਹੋਰ ਮੱਚਣੇ ਨੇ ਕੋਈ ਬੁੱਝ ਥੋੜ੍ਹਾ ਜਾਣੀ ਹੈ ਜਿਵੇਂ ਜਿਵੇਂ ਤ੍ਰਿਸ਼ਨਾਲੂ ਰੱਬ ਜੀ ਦੇ ਸਿਮਰਨ ਨੂੰ ਭੁਲਾ ਕਰਕੇ ਮਾਇਆ ਦੀ ਤ੍ਰਿਸ਼ਨਾ ਵਿੱਚ ਲੱਗਾ ਹੋਇਆ ਜਿਹੜਾ ਜੀਵ ਹੈ ਪਦਾਰਥਾਂ ਦੀ ਤ੍ਰਿਸ਼ਨਾ ਕਰਦਾ ਫਿਰ ਜਿਵੇਂ ਜਿਵੇਂ ਪਦਾਰਥ ਮਿਲਦੇ ਨੇ ਤਿਵੇਂ ਤਿਵੇਂ ਤ੍ਰਿਸ਼ਨਾ ਹੋਰ ਵੱਧਦੀ ਏ ਅੰਗ ਦੇ ਭਾਂਬੜ ਵਾਂਗੂ ਹੋਰ ਮੱਚਦੀ ਏ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਫਰਮਾਨ ਕਰਨਾ ਕਰਦੇ ਨੇ ਕੋਟ ਜੋਰੇ ਕਰੋੜਾਂ ਹੀ ਐਸੇ ਜੀਵ ਹੋਏ ਨੇ ਜਿਨ੍ਹਾਂ ਨੇ ਕੌਡੀ ਕੌਡੀ ਜੋੜ ਕੇ ਇਕੱਠੇ ਕਰਨੇ ਸ਼ੁਰੂ ਕੀਤੇ ਤੇ ਕਰੋੜਾਂ ਜੋੜ ਲਏ ਲੱਖ ਕਰੋਰੇ ਹਜ਼ਾਰਾਂ ਕਮਾਉਣਾ ਸ਼ੁਰੂ ਕੀਤੇ ਫਿਰ ਹਜ਼ਾਰਾਂ ਇਕੱਠੇ ਕੀਤੇ ਹਜ਼ਾਰ ਹਜ਼ਾਰ ਜੋੜ ਕੇ ਸੌ ਹਜ਼ਾਰ ਹੋ ਗਿਆ ਤੇ ਲੱਖ ਬਣ ਗਿਆ ਇੱਕ ਲੱਖ ਤੋਂ ਕਈ ਲੱਖ ਬਣਾਏ ਫਿਰ ਸੌ ਲੱਖ ਜੋੜ ਕਰਕੇ ਕਰੋੜ ਤੇ ਫਿਰ ਕਈ ਕਰੋੜ ਕਈ ਕਰੋੜਾਂ ਇਕੱਠੇ ਕਰਕੇ ਕਰੋੜੀ ਬਣ ਕੇ ਬੈਠ ਗਏ ਸਮੇਂ ਦਾ ਰਿਵਾਜ ਸੀ ਜਿਸ ਦੇ ਕੋਲ ਇੱਕ ਕਰੋੜ ਰੁਪਈਆ ਹੁੰਦਾ ਸੀ ਨਾ ਆਪਣੀ ਹਵੇਲੀ ਦੇ ਉੱਪਰ ਮਕਾਨ ਦੇ ਉੱਪਰ ਘਰ ਦੇ ਉੱਪਰ ਇੱਕ ਝੰਡਾ ਲਾ ਦਿੰਦਾ ਸੀ ਪਤਾ ਲੱਗੇ ਇਹ ਕਰੋੜੀਆ ਸੇਠ ਆ ਭਾਵ ਇੱਕ ਕਰੋੜ ਦਾ ਮਾਲਕ ਹੈ ਕਰੋੜਪਤੀ ਹੈ ਜਿਸ ਦੇ ਕੋਲ ਦੋ ਕਰੋੜ ਹੋਣੇ ਦੋ ਝੰਡੇ ਲਾ ਦੇਣੇ ਤਿੰਨ ਕਰੋੜ ਹੋਣੇ ਤਿੰਨ ਝੰਡੇ ਲਾ ਦੇਣੇ ਤੇ ਜਿਸ ਕਰੋੜੀਏ ਦਾ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਉਧਾਰ ਕੀਤਾ ਸੀ ਸੇਠ ਕਰੋੜੀ ਮਾਲ ਉਹ 7 ਕਰੋੜ ਦਾ ਮਾਲਕ ਆਪਣੇ ਕੋਠੇ ਤੇ ਆਪਣੀ ਹਵੇਲੀ ਤੇ ਮਹਿਲ ਨੁਮਾ ਹਵੇਲੀ ਤੇ 7 ਝੰਡੇ ਲਾਏ ਸਨ ਇਹ ਆਪਣੀ ਮਾਇਆ ਦੇ ਹੰਕਾਰ ਦਾ ਪ੍ਰਗਟਾਵਾ ਹੁੰਦਾ ਸੀ ਕਿ ਮੈਂ ਇਤਨਾ ਵੱਡਾ ਧਨਾੜ ਹਾਂ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਬਚਨ ਕਰਨਾ ਕਰਦੇ ਨੇ ਦੁਨੀਆਂ ਤੇ ਬਹੁਤ ਐਸੇ ਕਰੋੜੀਏ ਹੋਏ ਨੇ ਲੱਖਾਂ ਜੋੜ ਲਏ ਕਰੋੜਾਂ ਉਹਨਾਂ ਨੇ ਜੋੜ ਲਏ ਮਨ ਨਾ ਹੋਰੇ ਪਰ ਜਿਹੜਾ ਮਨ ਹੈ ਹੋਰੇ ਹੋਰ ਤੋਂ ਹੋਰ ਅੱਗੇ ਮੰਗਦਾ ਮਨ ਤਾਂ ਵੀ ਰੱਜਦਾ ਨਹੀਂ ਹੈ ਸਹਿਸ ਖੱਟੇ ਲੱਖ ਕਉ ਉੱਠ ਧਾਵੈ ਤ੍ਰਿਪਤ ਨਾ ਆਵੈ ਮਾਇਆ ਪਾਤਸ਼ਾਹ ਪਾਵੈ ਤਾਂ ਵੀ ਤ੍ਰਿਪਤ ਜੀ ਨਹੀਂ ਆਉਂਦੀ ਹੈ ਮਾਇਆ ਲੈ ਕਰਕੇ ਪਿੱਛੇ ਪਾਈ ਜਾਂਦਾ ਭਾਵ ਪਿੱਛੇ ਰੱਖੀ ਜਾਂਦਾ ਅੱਗੇ ਭੁੱਖ ਹੋਰ ਵੱਧਦੀ ਜਾਂਦੀ ਹੈ ਇਸ ਪ੍ਰਕਾਰ ਜਿਹੜਾ ਮਨ ਹੈ ਰੱਜਦਾ ਨਹੀਂ ਹੈ ਜੀ ਪਰੈ ਪਰੈ ਹੀ ਕੋ ਲੁੱਝੀ ਹੈ ਪਰੈ ਤੋਂ ਪਰੈ ਹੋਰ ਤੋਂ ਹੋਰ ਅੱਗੇ ਤੋਂ ਅੱਗੇ ਹੋਰ ਪਦਾਰਥਾਂ ਨੂੰ ਲੁੱਝੀ ਹੈ ਝਗੜਾ ਕਰਦਾ ਮਨ ਦੇ ਨਾਲ ਨਹੀਂ ਇਹ ਤੇ ਮਿਲ ਗਿਆ ਹੁਣ ਉਹ ਵੀ ਪਦਾਰਥ ਲੈਣਾ ਲੁੱਝੀ ਹੈ ਲੱਗਾ ਹੋਇਆ ਹੈ ਹੋਰ ਪਦਾਰਥਾਂ ਨੂੰ ਪ੍ਰਾਪਤ ਕਰਨ ਦੇ ਵਿੱਚ ਇਸ ਪ੍ਰਕਾਰ ਅੱਗੇ ਤੋਂ ਅੱਗੇ ਲੁੱਝੀ ਹੈ ਹੋਰ ਪਦਾਰਥਾਂ ਨੂੰ ਚਾਹੁੰਦਾ ਹੈ ਐਸਾ ਤ੍ਰਿਸ਼ਨਾਲੂ ਇਸ ਦਾ ਹਿਰਦਾ ਜਿਹੜਾ ਕਦੇ ਭਰਦਾ ਨਹੀਂ ਸਾਧ ਸੰਗਤ ਜੀ ਇਤਿਹਾਸ ਦੇ ਅੰਦਰ ਜ਼ਿਕਰ ਆਉਂਦਾ ਸਿਕੰਦਰ ਬਾਦਸ਼ਾਹ ਨੂੰ ਉਸ ਦੇ ਵਜ਼ੀਰਾਂ ਨੇ ਪ੍ਰੇਰਣਾ ਦਿੱਤੀ ਕਹਿਣ ਲੱਗੇ ਬਾਦਸ਼ਾਹ ਧਰਤੀ ਨੂੰ ਜਿੱਤ ਲਿਆ ਧਰਤੀ ਦੇ ਰਾਜਿਆਂ ਨੂੰ ਵੀ ਜਿੱਤ ਲਿਆ ਉਹਨਾਂ ਦੇ ਖਜ਼ਾਨੇ ਵੀ ਆਪਣੇ ਵੱਸ ਵਿੱਚ ਕਰ ਲਏ ਉਹ ਵਿਚਾਰੇ ਹਾਲਾ ਭਰਦੇ ਟੈਕਸ ਭਰਦੇ ਨੇ ਹੁਣ ਸਾਰੇ
ਇਸੇ ਪ੍ਰਕਾਰ ਜਿਵੇਂ ਦੁਨੀਆਂ ਦੇ ਰਾਜੇ ਜਿੱਤੇ ਨੇ, ਇੱਕ ਰਾਜਾ ਤੁਹਾਡੇ ਜਿੱਤਣ ਤੋਂ ਰਹਿੰਦਾ ਹੈ। ਕਹਿਣ ਲੱਗਾ ਜੀ ਦੱਸੋ ਕਿਹੜਾ ਹੈ? ਤੇ ਵਜ਼ੀਰ ਕਹਿਣ ਲੱਗੇ ਖਜ਼ਾਨੇ ਵੀ ਉਸਦੇ ਕੋਲ ਸਭ ਤੋਂ ਜ਼ਿਆਦਾ ਨੇ, ਓਨੇ ਖਜ਼ਾਨੇ ਕਿਸੇ ਕੋਲ ਵੀ ਨਹੀਂ ਜਿੰਨੇ ਉਸ ਰਾਜੇ ਦੇ ਕੋਲ ਨੇ, ਪਰ ਉਹਨੂੰ ਜਿੱਤਣ ਦਾ ਤੁਹਾਡੇ ਮਨ ਵਿੱਚ ਕਦੇ ਵਿਚਾਰ ਕਿਉਂ ਨਹੀਂ ਆਇਆ? ਤੇ ਸਿਕੰਦਰ ਬਾਦਸ਼ਾਹ ਕਹਿਣ ਲੱਗਾ ਤੁਸੀਂ ਨਾਮ ਤੇ ਲਓ ਕਿਹੜਾ ਰਾਜਾ ਜਿਹੜਾ ਮੇਰੇ ਅੱਗੇ ਆਕੀ ਹੋ ਕੇ ਰਹਿ ਜਾਵੇਗਾ, ਮੈਂ ਜਿੱਤਾਂਗਾ। ਤੇ ਮੰਤਰੀਆਂ ਨੇ ਕਹਿਣਾ ਕੀਤਾ, ਵਜ਼ੀਰਾਂ ਨੇ ਕਹਿਣਾ ਕੀਤਾ, ਹੇ ਰਾਜਨ, ਸਮੁੰਦਰ ਇੱਕ ਐਸਾ ਰਾਜਾ ਹੈ ਜਿਹੜਾ ਸਾਰੀਆਂ ਨਦੀਆਂ ਦਾ ਸਿਰਤਾਜ ਹੈ, ਸਾਰੇ ਪਾਣੀਆਂ ਦਾ, ਸਾਰੇ ਨਦੀਆਂ ਦਾ ਜੋ ਮਾਲਕ ਉਹ ਸਮੁੰਦਰ ਕਿਹਾ ਜਾਂਦਾ, ਇਸ ਕਰਕੇ ਇਹ ਰਾਜਾ ਹੈ ਸਾਰੀਆਂ ਨਦੀਆਂ ਤੇ ਜਲਾਂ ਦਾ, ਪਾਣੀ ਦੇ ਸਰੋਤਾਂ ਦਾ। ਤੇ ਸਭ ਤੋਂ ਵੱਧ ਖਜ਼ਾਨੇ ਇਸਦੇ ਕੋਲ ਨੇ, ਹੀਰੇ, ਮੋਤੀ, ਜਵਾਹਰਾਤ, ਪਾਰਸ, ਮੂੰਗੇ, ਮਣੀਆਂ, ਪੁਖਰਾਜ। ਕਿਹੜੀ ਚੀਜ਼ ਹੈ ਜਿਹੜੀ ਸਾਗਰ ਦੇ ਵਿੱਚ ਨਹੀਂ, ਜਿਹੜੀ ਸਮੁੰਦਰ ਦੇ ਵਿੱਚ ਨਹੀਂ? ਤੇ ਜੇ ਬਾਕੀ ਰਾਜੇ ਤੁਹਾਨੂੰ ਟੈਕਸ ਭਰਦੇ ਨੇ ਤੇ ਸਮੁੰਦਰ ਨੂੰ ਵੀ ਚਾਹੀਦਾ ਤੁਹਾਨੂੰ ਟੈਕਸ ਭਰੇ? ਰਾਜਾ ਕਹਿਣ ਲੱਗਾ, ਗੱਲ ਤੇ ਠੀਕ ਹੈ, ਸਮੁੰਦਰ ਤਾਂ ਜੇ ਜਿੱਤਿਆ ਹੀ ਨਹੀਂ, ਲੱਖਾਂ ਦੀ ਗਿਣਤੀ ਵਿੱਚ ਸੈਨਾ ਨੂੰ ਨਾਲ ਲਿਆ ਤੇ ਸਮੁੰਦਰ ਦੇ ਕਿਨਾਰੇ ਤੇ ਜਾ ਕਰਕੇ ਸੈਨਾ ਨੂੰ ਖੜੇ ਕਰ ਦਿੱਤਾ ਕਤਾਰ ਬੰਨ ਕਰਕੇ, ਤੇ ਸਭਨਾਂ ਨੂੰ ਕਹਿਣਾ ਕੀਤਾ ਆਪਣੇ ਕਮਾਨਾਂ ਦੇ ਚਿੱਲਿਆਂ ਦੇ ਵਿੱਚ ਤੀਰ ਚੜਾ ਲਓ। ਸਾਰਿਆਂ ਨੇ ਜੋ ਕਮਾਨਾਂ ਦੀ ਤੰਦੀ ਹੈ ਉਸ ਨੂੰ ਖਿੱਚਿਆ ਹੈ, ਤੇ ਇਸੇ ਪ੍ਰਕਾਰ ਤੀਰਾਂ ਨੂੰ ਲੈ ਕਰਕੇ ਤੰਦੀ ਤੇ ਚੜਾ ਕਰਕੇ ਖਿੱਚ ਕੇ ਤੇ ਤਾਣ ਕੇ ਖਲੋ ਗਏ ਸਮੁੰਦਰ ਵੱਲ ਨੂੰ। ਤੇ ਫਿਰ ਰਾਜੇ ਸਿਕੰਦਰ ਨੇ ਚੈਲੇਂਜ ਕਰਕੇ, ਲਲਕਾਰ ਕੇ ਸਮੁੰਦਰ ਨੂੰ ਆਖਿਆ, ਹੇ ਸਮੁੰਦਰ ਬਾਦਸ਼ਾਹ, ਮੈਂ ਦੁਨੀਆਂ ਦਾ ਬਾਦਸ਼ਾਹ, ਤੂੰ ਨਦੀਆਂ ਦਾ ਬਾਦਸ਼ਾਹ, ਅੱਜ ਦੋਵਾਂ ਬਾਦਸ਼ਾਹਾਂ ਦੀ ਜੰਗ ਹੋਣੀ ਹੈ, ਪਰ ਚੰਗੀ ਗੱਲ ਇਹ ਹੈ ਮੇਰੇ ਨਾਲ ਜੰਗ ਕੀਤੇ ਤੋਂ ਬਿਨਾਂ ਮੇਰੀ ਅਧੀਨਗੀ ਪ੍ਰਵਾਨ ਕਰ ਲੈ, ਜਿਵੇਂ ਬਾਕੀ ਦੇ ਰਾਜੇ ਮੈਨੂੰ ਟੈਕਸ ਦਿੰਦੇ ਨੇ ਤੂੰ ਵੀ ਮੈਨੂੰ ਟੈਕਸ ਦੇ, ਤੇ ਫਿਰ ਮੈਂ ਤੇਰੇ 'ਤੇ ਹਮਲਾ ਨਹੀਂ ਕਰਾਂਗਾ, ਨਹੀਂ ਤੇ ਤੇਰੇ 'ਤੇ ਹਮਲਾ ਕਰਾਂਗਾ। ਤੇ ਸਾਧ ਸੰਗਤ ਜੀ, ਇਤਿਹਾਸ ਵਿੱਚ ਵਿਚਾਰ ਆਉਂਦੀ ਹੈ, ਸਮੁੰਦਰ ਨੇ ਵਿਚਾਰਿਆ ਇਹਦੇ ਪਾਣੀਆਂ, ਇਹਦੇ ਤੀਰਾਂ ਦੇ ਨਾਲ ਮੇਰਾ ਕਿਹੜਾ ਪਾਣੀ ਵੱਢਿਆ ਚੱਲਿਆ, ਪਾਣੀ 'ਤੇ ਜਿਉਂਦਾ ਤਿਉਂ ਰਹਿਣਾ, ਪਰ ਲੱਖਾਂ ਤੀਰ ਜਦੋਂ ਰਾਤ ਦਿਨ ਚੱਲਣਗੇ ਤੇ ਵਿੱਚੋਂ ਜਿਹੜੇ ਲੱਖਾਂ ਜੀਵ ਇਤਿਆਦਿਕ ਨੇ ਉਹ ਤੀਰਾਂ ਦੀ ਮਾਰ ਨਾਲ ਮਾਰੇ ਜਾਣਗੇ, ਤੇ ਲੱਖਾਂ ਜੀਵ ਮਰਵਾਉਣ ਦੇ ਨਾਲ ਉਹ ਚੰਗਾ, ਇੱਥੇ ਕਿਹੜਾ ਹੀਰੇ ਮੋਤੀਆਂ ਦਾ ਘਾਟਾ ਪੈਣ ਡਿਆ, ਥੋੜ੍ਹੇ ਜਿਹੇ ਇਸ ਨੂੰ ਦੇ ਦਿੰਦੇ ਹਾਂ। ਅਤੇ ਜਿਹੜਾ ਸਮੁੰਦਰ ਹੈ ਇੱਕ ਮਨੁੱਖ ਦਾ ਰੂਪ ਲੈ ਕਰਕੇ ਆਇਆ ਅਤੇ ਹੱਥ ਦੇ ਵਿੱਚ ਬਹੁਤ ਵੱਡਾ ਇੱਕ ਥਾਲ ਫੜਿਆ ਹੋਇਆ ਹੀਰੇ ਮੋਤੀਆਂ ਦਾ, ਲੈ ਰਾਜਨ ਮੈਂ ਤੈਨੂੰ ਹਾਲਾ ਭਰਿਆ, ਤੈਨੂੰ ਟੈਕਸ ਦਿੱਤਾ, ਅਤੇ ਤੀਰ ਮਾਰ ਕੇ ਨਿਰਦੋਸ਼ ਜੀਵਾਂ ਨੂੰ ਦੁਖੀ ਨਾ ਕਰੀ। ਜਿਸ ਵੇਲੇ ਉਸਨੇ ਉਹ ਨਜ਼ਰਾਨਾ ਲਿਆ, ਭੇਟਾ ਲਈਏ, ਅਤੇ ਸਾਧ ਸੰਗਤ ਜੀ, ਸਿਕੰਦਰ ਬੜਾ ਖੁਸ਼ ਹੋਇਆ, ਅੱਜ ਮੈਂ ਸਮੁੰਦਰ ਨੂੰ ਜਿੱਤ ਲਿਆ, ਵਾਪਸ ਜਾਣ ਲੱਗਾ ਤੇ ਫਿਰ ਵਜ਼ੀਰਾਂ ਨੇ ਰੋਕ ਲਿਆ, ਕਹਿੰਦੇ ਬਾਦਸ਼ਾਹ ਕਿੱਧਰ ਚੱਲਿਆ? ਕਹਿੰਦਾ ਜੀ ਸਮੁੰਦਰ ਨੂੰ ਜਿੱਤ ਲਿਆ, ਵਾਪਸ ਚੱਲਿਆ, ਸਮੁੰਦਰ ਹੁਣ ਟੈਕਸ ਭਰਿਆ ਕਰੇਗਾ। ਤੇ ਵਜ਼ੀਰਾਂ ਨੇ ਆਖਿਆ, ਤੂੰ ਕਿਵੇਂ ਜਾਣ ਲਿਆ ਕਿ ਤੂੰ ਸਮੁੰਦਰ ਨੂੰ ਜਿੱਤ ਲਿਆ? ਸਮੁੰਦਰ ਨੇ ਤੇਰੀ ਅਧੀਨਗੀ ਪ੍ਰਵਾਨ ਨਹੀਂ ਕੀਤੀ, ਤੇਰਾ ਮਜ਼ਾਕ ਉਡਾਇਆ ਹੈ, ਮਜ਼ਾਕ ਖਿੱਲੀ ਉਡਾਈ ਹੈ ਤੇਰੀ, ਉਪਹਾਸ ਕੀਤਾ ਤੇਰੇ ਨਾਲ। ਸਿਕੰਦਰ ਕਹਿਣ ਲੱਗਾ, ਜੀ ਉਹ ਕਿਵੇਂ? ਤੇ ਵਜ਼ੀਰਾਂ ਨੇ ਆਖਿਆ, ਤੂੰ ਇਤਨਾ ਵੱਡਾ ਬਾਦਸ਼ਾਹ, ਸਮੁੰਦਰ ਵੀ ਇਤਨਾ ਵੱਡਾ ਬਾਦਸ਼ਾਹ ਹੈ, ਤੇ ਨਜ਼ਰਾਨਾ ਕੀ ਦਿੱਤਾ? ਇੱਕ ਥਾਲ, ਤੇਰੇ ਅੱਗੇ ਤੇ ਹਜ਼ਾਰਾਂ ਥਾਲ ਵੀ ਜੇ ਅਰਪਣ ਕਰ ਦਿੰਦਾ ਤੇ ਸਮੁੰਦਰ ਦੇ ਕਿਹੜੇ ਖਜ਼ਾਨੇ ਘਟਣੇ ਸੀ? ਇੱਕ ਥਾਲ ਦੇ ਕਰਕੇ ਤੇਰਾ ਉਪਹਾਸ ਕੀਤਾ, ਤੇਰੀ ਬੇਇੱਜ਼ਤੀ ਕੀਤੀ, ਤੇਰਾ ਮਜ਼ਾਕ ਉਡਾਇਆ। ਹੰਕਾਰੀ ਫਿਰ ਖੜ ਗਿਆ, ਕਹਿਣ ਲੱਗਾ, ਖਿੱਚੋ ਕਮਾਨਾ, ਚੜਾਓ ਤੀਰ। ਤੰਦੀਆਂ ਤੇ ਤੀਰ ਚੜਾ ਕੇ ਫਿਰ ਖਿੱਚ ਲਏ, ਫਿਰ ਸਮੁੰਦਰ ਨੂੰ ਲਲਕਾਰਿਆ, ਮੇਰਾ ਉਡਾਇਆ ਇਹ ਮਜ਼ਾਕ, ਜਾਂ ਤਾਂ ਬਹੁਤ ਸਾਰੇ ਹੀਰੇ ਮੋਤੀ ਜਵਾਹਰਾਤ ਦੇਣਾ ਕਰ, ਜੇ ਨਹੀਂ ਦੇਵੇਂਗਾ ਤੇ ਅਣਗਿਣਤ ਤੀਰ ਮਾਰ ਮਾਰ ਕੇ ਤੇਰਾ ਵੀ ਸੀਨਾ ਵਿੰਨ ਦਿਆਂਗਾ ਤੇ ਤੇਰੇ ਵਿਚਲੇ ਜਾਨਵਰ ਵੀ ਸਾਰੇ ਮਾਰ ਦਿਆਂਗਾ। ਸਮੁੰਦਰ ਜੀ ਫਿਰ ਪ੍ਰਗਟ ਹੋ ਗਏ, ਕਹਿਣ ਲੱਗੇ, ਰਾਜਨ ਹੁਣ ਕਾਹਦਾ ਗੁੱਸਾ, ਤੇਰੀ ਅਧੀਨਗੀ ਤਾਂ ਮੰਨ ਲਈ, ਨਜ਼ਰਾਨਾ ਤੇ ਤੈਨੂੰ ਦੇ ਦਿੱਤਾ। ਤੇ ਸਿਕੰਦਰ ਬਾਦਸ਼ਾਹ ਕਹਿਣ ਲੱਗਾ, ਇਤਨਾ ਵੱਡਾ ਸਾਗਰ ਤੇਰੇ ਆਦਿ ਅੰਤ ਦਾ ਕਿਸੇ ਕੋਲੋਂ ਅਥਾਹ ਨਹੀਂ ਪਾਇਆ ਜਾਂਦਾ, ਗਹਿਰਾਈ ਤੇਰੀ ਕੋਈ ਮਾਪ ਨਹੀਂ ਸਕਿਆ, ਰਤਨ ਤੇਰੇ ਅੰਦਰ ਕਿਤਨੇ ਅਰਬਾਂ ਖਰਬਾਂ ਕਰੋੜਾਂ ਨੀਲ ਪਦਮ ਸੰਖ ਹੋਣਗੇ ਕਦੇ ਕੋਈ ਗਿਣਤੀ ਨਹੀਂ ਕਰ ਸਕਿਆ, ਏਡਾ ਵੱਡਾ ਤੂੰ ਬਾਦਸ਼ਾਹ ਤੇ ਨਜ਼ਰਾਨਾ ਕੀ ਦਿੱਤਾ? ਇੱਕ ਥਾਲ, ਇਹ ਤੇ ਮੇਰੀ ਬੇਇੱਜ਼ਤੀ ਹੋ ਗਈ ਨਾ, ਜਿੱਡਾ ਵੱਡਾ ਤੂੰ ਬਾਦਸ਼ਾਹ, ਆਪਣੀ ਬਾਦਸ਼ਾਹਤ ਦੇ ਲਿਹਾਜ਼ ਦੇ ਨਾਲ ਮੈਨੂੰ ਨਜ਼ਰਾਨਾ ਦੇ। ਤੇ ਬਾਦਸ਼ਾਹ ਕਹਿਣ ਲੱਗਾ, ਠੀਕ ਹੈ ਫਿਰ, ਹੁਣ ਥਾਲੀਆਂ ਦੇ ਨਾਲ ਨਹੀਂ, ਹੁਣ ਤੇ ਲਹਿਰਾਂ ਨਾਲ ਹੀ ਆਉਣਗੇ। ਸਮੁੰਦਰ ਨੇ ਇੱਕ ਛਲ ਮਾਰੀਏ, ਇੱਕ ਪਾਣੀ ਦੀ ਲਹਿਰ ਨੇ ਛਲ ਮਾਰੀਏ, ਤੇ ਦੂਰ ਤੱਕ ਸੈਂਕੜੇ ਮੀਲਾਂ ਤੱਕ ਪਾਣੀ ਦੀ ਲਹਿਰ ਦੇ ਨਾਲ ਹੀਰੇ ਹੀ ਹੀਰੇ, ਜਵਾਹਰਾਤ, ਪੰਨੇ, ਪੁਖਰਾਜ, ਮੋਤੀ ਇਤਿਆਦਿਕ ਆ ਗਏ। ਜਦੋਂ ਇਤਨੇ ਜ਼ਿਆਦਾ ਹੀਰੇ ਦੇਖਣਾ ਕੀਤੇ ਜਿਹੜੇ ਲੱਖਾਂ ਗੱਡਿਆਂ 'ਤੇ ਵੀ ਨਾਲ ਲੱਦੇ ਜਾ ਸਕਣ, ਅਤੇ ਇਸ ਵੇਲੇ ਕਹਿਣਾ ਕੀਤਾ ਸਾਗਰ ਨੂੰ ਸਿਕੰਦਰ ਬਾਦਸ਼ਾਹ ਨੇ, ਹੇ ਸਾਗਰ, ਹੇ ਸਮੁੰਦਰ, ਇਹਨਾਂ ਹੀਰੇ ਮੋਤੀਆਂ ਨੂੰ ਕਾਹਦੇ ਵਿੱਚ ਪਾ ਕੇ ਖੜਾਂ, ਲੱਦ ਕੇ ਕਾਹਦੇ 'ਤੇ ਖੜਾਂ, ਪਾਵਾਂ ਕਾਹਦੇ ਵਿੱਚ?
ਪਹਿਲਾਂ ਕੋਈ ਬਰਤਨ ਕੋਈ ਵਸਤੂ ਵੀ ਤਾਂ ਚਾਹੀਦੇ ਨਾ ਜਿਸ ਦੇ ਵਿੱਚ ਹੀਰੇ ਪਾ ਲਵਾਂ। ਅਤੇ ਉਸ ਵੇਲੇ ਸਾਧ ਸੰਗਤ ਜੀ ਸਮੁੰਦਰ ਨੇ ਇੱਕ ਛੋਟੀ ਜਿਹੀ ਬੇੜੀ ਦਿੱਤੀ ਅਤੇ ਨਿੱਕੀ ਜਿਹੀ ਬੇੜੀ ਦੇ ਕਰਕੇ ਕਹਿਣਾ ਕੀਤਾ ਇਸ ਦੇ ਵਿੱਚ ਪਾ ਲਾ ਸਾਰੇ ਹੀ ਪੈ ਜਾਣਗੇ। ਇਹ ਬੇੜੀ ਕਦੇ ਭਰੀ ਗਈ ਨਹੀਂ, ਬੜਾ ਹੈਰਾਨ ਹੋਇਆ। ਉਸੇ ਵੇਲੇ ਬੰਦੇ ਲੱਗ ਗਏ ਬਰਤਨ ਭਰ ਭਰ ਕੇ ਬੇੜੀ ਵਿੱਚ ਪਾਈ ਜਾਂਦੇ ਨੇ, ਜਿਸ ਪ੍ਰਕਾਰ ਕਾਰ ਸੇਵਾ ਲੱਗਦੀ ਹੈ ਅਤੇ ਟੋਕਰੇ ਢੋਏ ਜਾਂਦੇ ਨੇ ਨਾ, ਭਰ ਭਰ ਕੇ ਟੋਕਰੇ ਬੇੜੀ ਦੇ ਵਿੱਚ ਪਾਏ। ਛੋਟੀ ਜਿਹੀ ਬੇੜੀ ਸੀ, ਇੱਕ ਟੋਕਰਾ ਪਾਇਆ ਅਤੇ ਦੋਵਾਂ ਦੀ ਥਾਂ ਬਣ ਗਈ। ਦੋ ਟੋਕਰੇ ਪਾਏ ਚਾਰਾਂ ਦੀ ਥਾਂ ਬਣ ਗਈ, ਚਾਰ ਪਾਏ ਅੱਠਾਂ ਦੀ, ਅੱਠ ਪਾਏ ਸੋਲ੍ਹਾਂ ਦੀ, ਸੋਲ੍ਹਾਂ ਪਾਏ ਬੱਤੀ ਦੀ, ਬੱਤੀ ਪਾਏ ਚੌਂਹਠ ਦੀ। ਜਿੰਨੇ ਟੋਕਰੇ ਉਸ ਦੇ ਵਿੱਚ ਪਾਉਂਦਾ ਉਹ ਬੇੜੀ ਓਨੀ ਵੱਡੀ ਹੋਈ ਜਾਂਦੀ ਹੈ, ਥਾਂ ਓਨੀ ਜ਼ਿਆਦਾ ਬਣਦੀ ਜਾਂਦੀ ਹੈ। ਬੜਾ ਹੈਰਾਨ ਹੋਇਆ ਅਤੇ ਇਸ ਵੇਲੇ ਸਮੁੰਦਰ ਨੂੰ ਪੁੱਛਣਾ ਕੀਤਾ, ਹੇ ਸਮੁੰਦਰ ਸੱਚ ਦੱਸੋ ਇਹ ਜਿਹੜੀ ਬੇੜੀ ਹੈ ਬਣੀ ਕਾਹਦੀ ਹੈ? ਦੁਨੀਆਂ ਦੀ ਕੋਈ ਵਸਤੂ ਹੋਵੇ, ਕੋਈ ਚੀਜ਼ ਹੋਵੇ, ਉਸ ਦੇ ਵਿੱਚ ਜਦੋਂ ਕੋਈ ਵਸਤ ਪਾਈਏ ਭਾਂਡਾ ਭਰ ਜਾਂਦਾ ਹੈ। ਦੁਨੀਆਵੀ ਬੇੜੀ ਕੋਈ ਵੀ ਹੋਵੇ, ਲੱਕੜ ਦੀ ਲੋਹੇ ਦੀ ਭਰ ਜਾਣੀ ਹੈ, ਇਹ ਕਾਹਦੀ ਬੇੜੀ ਬਣੀ ਹੈ ਜਿਹੜੀ ਭਰਦੀ ਨਹੀਂ? ਜਿਤਨੀ ਵਸਤੂ ਪਾਉਂਦੇ ਹਾਂ ਥਾਂ ਦੁੱਗਣਾ ਹੁੰਦਾ ਜਾਂਦਾ। ਅਤੇ ਸਿਕੰਦਰ ਬਾਦਸ਼ਾਹ ਨੂੰ ਉਸ ਵੇਲੇ ਮੁਖਾਤਬ ਹੋ ਕਰਕੇ ਸਮੁੰਦਰ ਨੇ ਕਹਿਣਾ ਕੀਤਾ, ਹੇ ਸਿਕੰਦਰ ਇਹ ਜਿਹੜੀ ਬੇੜੀ ਹੈ ਮਨੁੱਖ ਦੇ ਮਨ ਦੀ ਬਣੀ ਹੈ। ਮਨ ਦੀ ਮਨ ਹੀ ਇੱਕ ਇਹੋ ਜਿਹੀ ਚੀਜ਼ ਹੈ ਜਿਹੜਾ ਕਦੇ ਨਹੀਂ ਭਰਦਾ। ਸਹਿਸ ਖੱਟੇ ਲੱਖ ਕਉ ਉੱਠ ਧਾਵੈ, ਤ੍ਰਿਪਤ ਨ ਆਵੈ ਮਾਇਆ ਪਾਛੈ ਪਾਵੈ। ਇਹ ਮਨ ਹੀ ਇੱਕ ਐਸਾ ਹੈ, ਕੋਟ ਜੋਰੇ ਲੱਖ ਕਰੋਰੇ ਮਨ ਨਹੀਂ ਹੋਰੇ, ਪਰੈ ਪਰੈ ਹੀ ਕੋ ਲੁੱਜੀ ਹੈ। ਇਹ ਮਨ ਦੀ ਬਣੀ ਹੈ, ਇਹ ਕਦੇ ਭਰੇਗੀ ਨਹੀਂ। ਜਿੰਨੇ ਪਦਾਰਥ ਤੂੰ ਪਾਉਣੇ ਚਾਹੁੰਦਾ ਪਾਈ ਜਾ, ਪਰ ਇਹ ਕਦੇ ਵੀ ਭਰੇਗੀ ਨਹੀਂ। ਸਾਧ ਸੰਗਤ ਜੀ ਭਾਵੇਂ ਕਿ ਇਹ ਵਾਰਤਾ ਲਿਖੀ ਮਿਲਦੀ ਹੈ ਇਤਿਹਾਸ ਦੇ ਵਿੱਚ, ਪਰ ਉਹ ਮਨ ਦੀ ਬੇੜੀ ਹੈ ਸੀ ਜਾਂ ਨਹੀਂ ਜਾਂ ਹੈਗੀ ਸੀ ਉਹ ਤਾਂ ਪਰਮਾਤਮਾ ਜਾਣੇ, ਪਰ ਮਨੁੱਖ ਦਾ ਮਨ ਸੱਚਮੁੱਚ ਹੀ ਐਸਾ ਹੈ, ਜਿਤਨੇ ਪਦਾਰਥਾਂ ਨੂੰ ਪ੍ਰਾਪਤ ਕਰਦਾ ਦੁੱਗਣੀ ਤ੍ਰਿਸ਼ਨਾ ਹੋਰ ਵੱਧਦੀ ਜਾਂਦੀ ਹੈ। ਕਦੇ ਇਸਦਾ ਜਿਹੜਾ ਮਨ ਹੈ ਉਹ ਭਰਦਾ ਨਹੀਂ, ਨੀਅਤ ਕਦੇ ਰੱਜਦੀ ਨਹੀਂ। ਅਤੇ ਸਤਿਗੁਰੂ ਜੀ ਬਚਨ ਕਰਨਾ ਕਰਦੇ ਨੇ, ਜਿੰਨੇ ਪਦਾਰਥਾਂ ਨੂੰ ਪ੍ਰਾਪਤ ਕਰਦਾ ਹੈ ਨੀਅਤ ਐਸੀ ਹੈ, ਭੁੱਖ ਇਤਨੀ ਜ਼ਿਆਦਾ ਹੈ, ਤ੍ਰਿਸ਼ਨਾ ਐਸੀ ਇਸਦੇ ਹਿਰਦੇ ਅੰਦਰ ਲੱਗੀ ਹੈ, ਪਰੈ ਤੋਂ ਪਰੈ ਅੱਗੇ ਤੋਂ ਅੱਗੇ ਹੋਰ ਪਦਾਰਥਾਂ ਨੂੰ ਚਾਹੁੰਦਾ ਹੈ, ਐਸੇ ਮਨੁੱਖ ਦੀ ਮਨ ਦੀ ਹਾਲਤ ਹੋ ਰਹੀ ਹੈ ਤ੍ਰਿਸ਼ਨਾ ਦੇ ਕਰਕੇ। ਇਸੇ ਹੀ ਪ੍ਰਕਾਰ ਕੋਟ ਜੋਰੇ ਲੱਖ ਕਰੋਰੇ। ਸਾਧ ਸੰਗਤ ਜੀ ਕੱਕੇ ਹੋੜਾ ਟੈਂਕੇ ਸਿਹਾਰੀ ਕੋਟ, ਤੇ ਕੋਟ ਦਾ ਅਰਥ ਕਿਲੇ ਵੀ ਹੋਇਆ ਕਰਦਾ, ਭਾਵੇਂ ਕਿ ਕੋਟ ਦਾ ਅਰਥ ਜਿਹੜਾ ਕਰੋੜਾਂ ਵੀ ਹੈ, ਕਈ ਕੋਟ ਭੂਤ ਪ੍ਰੇਤ ਸੂਕਰ ਮਿਰਗਾਚ, ਕੋਟ ਦਾ ਅਰਥ ਕਰੋੜਾਂ ਵੀ ਹੈ, ਪਰ ਕੋਟ ਦਾ ਅਰਥ ਕਿਲਾ ਵੀ ਹੋਇਆ ਕਰਦਾ। ਤੇ ਹਜ਼ੂਰ ਫਰਮਾਵਣਾ ਕਰਦੇ ਨੇ ਲੱਖ ਕਰੋਰੇ, ਲੱਖਾਂ ਰੁਪਈਏ ਕਮਾ ਲਏ, ਲੱਖਾਂ ਤੋਂ ਕਰੋੜਾਂ ਕਮਾ ਲਏ, ਤੇ ਫਿਰ ਕੋਟ ਕਿਲੇ ਉਸਾਰ ਲਏ, ਕਿਲਿਆਂ ਦੇ ਵਿੱਚ ਰਹਿਣਾ ਸ਼ੁਰੂ ਕਰ ਦਿੱਤਾ। ਮਨ ਨਾ ਹੋ ਰਿਹਾ, ਜਿਹੜਾ ਮਨ ਹੈ ਤਾਂ ਵੀ ਇਸਦਾ ਹੋਰ ਤੋਂ ਹੋਰ ਅੱਗੇ ਤੋਂ ਅੱਗੇ ਹੀ ਪਦਾਰਥ ਮੰਗਦਾ, ਕਦੇ ਰੱਜਦਾ ਨਹੀਂ। ਇਸੇ ਹੀ ਤਰ੍ਹਾਂ ਕੋਟ ਜੋਰੇ ਲੱਖ ਕਰੋਰੇ ਮਨ ਨਾ ਹੋ ਰੇ, ਲੱਖਾਂ ਦੀ ਗਿਣਤੀ ਦੇ ਵਿੱਚ ਆਪਣੇ ਕੋਲ ਹਾਥੀ ਘੋੜੇ ਇਤਿਆਦਿਕ ਰੱਖ ਲਏ, ਕਰੋੜਾਂ ਦੀ ਗਿਣਤੀ ਦੇ ਵਿੱਚ ਆਪਣੇ ਕੋਲ ਲਸ਼ਕਰ ਰੱਖ ਲਿਆ, ਸੈਨਾ ਰੱਖ ਲਈ, ਤੇ ਕੋਟ ਕਿਲਿਆਂ ਦੇ ਵਿੱਚ ਵਸਣਾ ਕਰਦਾ, ਤੇ ਜੋਰੇ ਬੜੇ ਮਹਿੰਗੇ ਮਹਿੰਗੇ ਰੇਸ਼ਮ ਪਸ਼ਮੀਨੇ ਦੇ ਜੋੜੇ ਜਾਮੇ ਪਹਿਨਦਾ, ਬੜੇ ਕੀਮਤੀ ਵਸਤਰ ਪਾਉਂਦਾ, ਕੀਮਤੀ ਭੋਜਨ ਖਾਂਦਾ। ਲੱਖਾਂ ਹਾਥੀ ਘੋੜੇ ਤੇ ਮਹਾਰਥੀ ਨੇ, ਕਰੋੜਾਂ ਦੀ ਗਿਣਤੀ ਦੇ ਵਿੱਚ ਕੋਲ ਇਸਦੇ ਲਸ਼ਕਰ ਹੈ, ਅਥਵਾ ਲੱਖਾਂ ਦੀ ਗਿਣਤੀ ਦੇ ਵਿੱਚ ਸੈਨਾ ਹੈ, ਤੇ ਕਰੋੜਾਂ ਦੀ ਗਿਣਤੀ ਦੇ ਵਿੱਚ ਟਕੇ ਸੋਨੇ ਦੀਆਂ ਮੋਹਰਾਂ ਇਤਿਆਦਿਕ ਸ਼ਰਫੀਆਂ ਇਸਦੇ ਖਜ਼ਾਨਿਆਂ ਵਿੱਚ ਪਈਆਂ ਨੇ, ਤਾਂ ਵੀ ਇਹ ਜਿਹੜਾ ਜੀਵ ਹੈ ਰੱਜਦਾ ਨਹੀਂ। ਇਸੇ ਹੀ ਪ੍ਰਕਾਰ ਕੋਟ ਜੋਰੇ ਲੱਖ ਕਰੋਰੇ, ਤੇ ਕੱਪੜੇ ਇਤਿਆਦਿਕ ਜਿਹੜੇ ਨੇ ਕੋਟ ਇਤਿਆਦਿਕ ਸਲਵਾ ਕਰਕੇ ਪਹਿਨਦਾ, ਵੱਡੇ ਭਾਰੀ ਕੀਮਤੀ ਜਾਮੇ ਜੋੜੇ ਜਿਹੜੇ ਪਹਿਨਦਾ ਹੈ, ਕਰੋੜਾਂ ਰੁਪਈਏ ਕਮਾਉਂਦਾ ਹੈ ਤੇ ਲੱਖਾਂ ਉਹਨਾਂ ਦੇ ਵਿੱਚੋਂ ਖਰਚ ਕਰਦਾ ਹੈ, ਪਰ ਇਤਨੇ ਪਦਾਰਥਾਂ ਨੂੰ ਪ੍ਰਾਪਤ ਕਰਕੇ ਜਿਹੜਾ ਇਸਦਾ ਮਨ ਹੈ ਤਾਂ ਵੀ ਹੋਰੇ ਅੱਗੇ ਤੋਂ ਅੱਗੇ ਹੋਰ ਪਦਾਰਥ ਮੰਗਦਾ, ਹੋਰ ਸੁੱਖ ਮੰਗਦਾ, ਹੋਰ ਖਵਾਹਿਸ਼ਾਂ ਵੱਧਦੀਆਂ ਹੀ ਜਾਂਦੀਆਂ ਹਨ। ਮਨ ਨਾ ਹੋਰੇ ਪਰੈ ਪਰੈ ਹੀ ਕਉ ਲੁੱਜੀ ਹੈ, ਮਨ ਦੀ ਤ੍ਰਿਪਤੀ ਤਾਂ ਵੀ ਨਹੀਂ ਹੁੰਦੀ, ਅੱਗੇ ਤੋਂ ਅੱਗੇ ਹੋਰ ਤੋਂ ਹੋਰ ਪਦਾਰਥ ਇਕੱਤਰ ਕਰਨ ਵਾਸਤੇ ਝਗੜਦਾ ਹੈ। ਰਾਜਾ ਬਣ ਬੈਠਾ ਹੈ, ਦੂਜੇ ਦੇ ਖਜ਼ਾਨੇ ਤੇ ਰਾਜ ਭਾਗ ਨੂੰ ਹੜਪ ਲੈਣ ਵਾਸਤੇ ਉਸਦੇ ਨਾਲ ਝਗੜਾ ਕਰਦਾ, ਵਿਵਾਦ ਕਰਦਾ, ਲੜਾਈ ਕਰਦਾ, ਹਮਲਾ ਕਰਦਾ, ਲੱਖਾਂ ਸੈਨਿਕ ਮਾਰੇ ਜਾਂਦੇ ਨੇ, ਪਰ ਇਸ ਨੂੰ ਕੀ, ਇਸ ਨੂੰ ਤੇ ਪਦਾਰਥ ਚਾਹੀਦੇ ਨੇ, ਇਸ ਨੂੰ ਤੇ ਮਹਿਲ ਚਾਹੀਦੇ ਨੇ, ਇਸ ਨੂੰ ਖਜ਼ਾਨੇ ਚਾਹੀਦੇ, ਜਿਹੜੇ ਮਾਰੇ ਗਏ ਸੋ ਮਾਰੇ ਗਏ। ਹਜ਼ੂਰ ਫਰਮਾਨ ਕਰਦੇ ਨੇ ਅੱਗੇ ਤੋਂ ਅੱਗੇ
होर राजियां नूं जित करके चक्रवर्ती सम्राट पातशाह बनना चाहुंदा है तां वी इसदा जिहड़ा मन है उह भरदा नहीं है जी। सुंदर नारी अनेक प्रकारी, अनेक प्रकार दियां घर दे अंदर सुंदर इस्तियां इस्त्रियां बहुत सारियां राणियां ब्याह करके लै आंदियां, पर ग्रह विकारी बुरा भला नहीं सुझी है। तां वी प्रायां घरां दे उपर माड़ी निगाह रखदा है ते बुरे अते चंगे कर्म दी परख नहीं करदा है। साध संगत जी, दुनिया के अंदर सतवां अजूबा ताजमहल बनया है ते दुनिया के लोग मनते ने कि बादशाह शाहजहान दा उसकी बेगम दे नाल जो मोह सी उस दे प्यार दी याद उसने बनाई है, मुमताज दी याद दे अंदर ताजमहल, मुमताज दे नाम तो ताज ते महल उहदी याद विच बनाया है। पर जेकर उस दे इतिहास नूं पढ़ करके देखा जाए तो शाहजहां दियां बेअंत बेगमां बहुत सारियां राणियां पहला भी ने, पर मुमताज दे रूप नूं देख करके बेईमान हो गया, पर मुमताज पहला ही व्याही होई सी। अपने शिपाहियां नूं भेज के उहदे घर वाले नूं कतल करा के ते फिर चुक करके महलां दे विच मंगवा लिया, फिर अपनी बेगम बनाया है। किन्नियां राणियां पहला ने, पर गृह विकारी, पराया घर देखिया उस वेले विकारी हो गया, मन जिहड़ा सी इसका काबू में ना रहा। हजूर फरमाउंदे ने ऐसी हालत है राजियां दी, महिलां वालियां दी, लखां वालियां दी, करोड़ां वालियां दी, अरबां पतियां दी, भूमि दे मालकां दी, सिर ते छतर झुलदे ने, राणियां महिलां विच बेअंत ने, पर गृह विकारी, पर पराए गृह घर नूं देख करके चाटे विकारी हो जांदे ने। किहड़ा कर्म करना सानूं चंगा है ते किहड़ा कर्म करना बुरा है, इस गल दी इहनां नूं परख ही नहीं आउंदी है, इस गल दी विचार ही नहीं करदे हन। इसे ही तरह सुंदर नारी अनेक प्रकारी, स्वर्ग दा राजा है राजा इंद्र, ते 60 अपसरा इहदे कोल ऐसियां ने जिहड़ियां एक तो एक ज्यादा सुंदर सरूप वालियां ने। पर जिस वेले गौतम ऋषि दी घरवाली अहिल्या दा सरूप देखना कीत्या, गौतम तपा अहिल्या इस्त्री तिस देख इंद्र लुभाया, सहस शरीर चिहन पग होए ता मन पछोताया। 60 अपसरा कोल ने, सच्ची देवी इसकी घरवाली कोल है, पर गौतम तपे दी इस्त्री नूं देख करके पर गृह विकारी हो गया है, पराया घर देख करके विकार मन में फुर आया है। चंद्रमा की सहायता लै करके आ करके उस सतवंती के सत नूं तोड़ना कीता है, भंग किया है, ते तिस वेले गौतम ऋषि ने सराप देना कीता है, एक भग की खातर इतना वड्डा गुनाह किया है, ऋषि के घर तक नूं छड्या, तेरे शरीर ते हजार पगा हो जाण, सहस शरीर चिहन पग होए, हजार निशान शरीर ते जदों पगा दे बन गए ते तिस वेले मान सरोवर दे विच जा करके कमला दी बगीची विच छुप गया सी पानी दे अंदर। स्वर्ग लोग सुन्या पै गया, कई दिन बतीत हो गए राजा लभदा ही नहीं, स्वर्ग दे विच हाहाकार मच गई, राजे नूं लभदे फिरदे ने, इधर शिव जी नूं पता लगा जा करके कमला दी बगीची मान सरोवर दे विच लुकिया बैठा है, ते सरोवर दे कंडे ते आ करके फिर भोलेनाथ ने शिव जी ने डमरू बजा बजा के बड़ी खुशी मनाई, ते इंद्र राजे दा फिर मजाक उड़ाया, कहन लगा जदों मैं काम दे अधीन हो करके भयानक रूप धारिया सी ते मेरे ते बड़ा हसदा सी, हुण सुना की हाल है, हुण क्यों लुकिया बैठा, हुण बाहर निकल, हुण मूँह क्यों नहीं दिखाउंदा। डमरू बजा बजा के फिर बड़ा शर्मिंदा किया सी राजे इंद्र नूं, ते फिर जिहड़ा स्वर्ग दे राजे दा ते देवतियां दा गुरु ऋखी बृहस्पति मन्या जांदा ना, गुरु बृहस्पति ने आ करके इंद्र नूं मान सरोवर चों कढ के राम नाम जपा करके सुना करके इस दे सराप नूं मेटना कीता सी, ते जिहड़े हजार कोड़ रूपी भागां दे निशान सन, हजार नेत्र बन गए सन, यह नाम दा प्रताप है। ते सतगुरु जी बचन करना करदे ने, लखां करोड़ां दी की गल है, कोई दुनिया दा राजा बन जावे, दुनिया दे राजे तो अगे स्वर्ग दा राजा बन जावे, इंद्र पदवी प्राप्त कर लवे, सच्ची देवी वर्गी सतवंती घर दे विच मौजूद है, 60 अफसरां कोल ने, तद भी पर गृह बेकारी, पराए घर नूं देख करके, पराए घर दे अंदर सुंदर इस्त्री नूं देख करके विकारी हो गया, ते ऐसा विकार हिरदे दे विच आया है, किहड़ा काम करना भला है, किहड़ा काम करना बुरा है, भले दी ते बुरे दी इस नूं सोझ ही विसर गई। बुरा भला नहीं सुझी है, ऐसी ही भाई दुनियादारां दे लोकां दी हालत हो रही है, जदों पैसे कोल आउंदे ने परमात्मा जी दा नाम विसर जांदा है, तृष्णा दा हिरदा मारिया होया, पदार्थां दा लोभी होया, खाण पीण दा लोभी ऐसा होया है कि भले ते बुरे दी विचार ही नहीं करदा है।
सतगुरु सच्चे पातशाह जी ने बुरियाइयां तो बचाउण वास्ते सत सरूप भले दे उपदेश बख्शिश करना कीते ने। उन्हां भलियां उपदेशां नूं नहीं जाणदा ते भलियां उपदेशां नूं नहीं मन्नागा मेरा बुरा हो जाएगा यह भी नहीं जाणदा। कलगीधर सच्चे पातशाह महाराज साहब जी दे बड़े भावपूर्त ते स्पष्ट बचन ने, सुध जब ते हम धरी बचन गुर दए हमारे पूत, यह है प्रण तोहे प्राण जब लग घट थारे, निज नारी के साथ नेहो तुम नित बढ़ई हो, पर नारी की सेज भूल सुपने हो ना जई हो। जिस दे नाल गुरमत मर्यादा दे अनुसार आनंद कार्ज होया है, उस बीबी दे नाल अपनी घरवाली दे नाल जत सत दे विच परपक रहना है। इस तो इलावा आप तो वड्डियां नू मां दे बराबर, उम्र करके बराबर दियां नू भैणां दी न्याई ते छोटियां नू बच्चियां दी न्याई जानना है। इसे प्रकार बीबिया ने आप तो वड्डियां पुरखां नू पिता दी न्याई, बराबर दियां नू भरावां दी न्याई जान के सत्कार करना है ते छोटियां नू पुत्रां बच्चियां दी न्याई जानना है। सतगुरु सच्चे पातशाह महाराज जी ने तो ऐसा उच्चा सुचा इखलाक ते निर्मल जीवन बख्शना कीता है, पर जिहड़ा विकारी होया जीव है बुरा भला नहीं, बुरे दी ते भले दी चंगे दी किसी प्रकार सोझी ही धारण नहीं करता है, नहीं सुझी है, समझदा ही नहीं है, सोझी ही नहीं है इस नूं मेरा भला किस दे विच है ते बुरा किस दे अंदर है। इसे ही प्रकार बुरा भला नहीं सुझी है। सो सतगुरु सच्चे पातशाह जी बचन करना करदे ने, इथे रह करके दुनिया के अंदर रहिंदिया होया मैं भले कर्म करा जिस दे नाल इथे भी सुख होवे ते दरगाह के अंदर भी उजला मुख लै करके जावा। ऐसा नहीं ये जीव समझदा है ते बुरे कर्मा दे अंदर ही लुजी है गलतान हो रहा है। अनिक बंधन माया भरमत परमाया, हे सिखो अनेक प्रकारी माया दे बंधन इस जीव नू पए होए ने ते माया जेड़ी है जीव दे चित नू चंचल करके भरमा देंदी है ते माया दा भरमाया होया जेड़ा जीव है बहुता ही ज्यादा दुनिया दे अंदर भरमदा है ते जूनिया दे अंदर 84 लाख दे गेड़े कढ़दा होया भरमदा है। गुण निध नहीं गाया, जो सारे गुणा दी निधि गुणा दा खजाना हरि परमेश्वर वाहिगुरु जी दा नाम है ना, उस नाम नू गुणी निधान दे नाम नू इसने नहीं गाव्या है, ना अमृत वेले उठदा है, ना संगत विच आउंदा है, ना सतगुरु जी दे उपदेशां नू कमाउंदा है। भला तो यही सी सतगुरु जी के उपदेशों को कमावे, अमृत वेले उठे, चौंकड़ा लावे, वाहिगुरु जी के नाम का भजन करे, सतसंगत विच आवे, बैठ करके जुड़ करके जपना करे सतनाम श्री वाहिगुरु। पर माया ने इस नूं ऐसा भरमाया होया है कि विकारा के अंदर ही खचत होया पिया है। वाहिगुरु जी के गुणा की निधि जो गुणा का खजाना गुणी निधान गुणा के सागर स्वरूप सतगुरु जी हैं ना, तिना दे गुणा नू नाम रूपी गुणा नू कदे इसने गाया ही नहीं है। मन बिखै ही मह लुझी है, ते जेड़ा फिर ऐसा माया दे तृष्णालू दा पदार्थां दी तृष्णा धारण करन वाले दा मन है ना, वो विकारां दे विच ही बिखै नाम विशे विखदा है, बिख जहर। ते सतगुरु सच्चे पातशाह जी ने माया दे मोह नू वी बिख आखिया, जिवें जहर खाण दे नाल बंदे दी मौत हो जांदी है ना, इदा प्राया हक खाण दे नाल हिरदे चो शुभ गुणा की मौत हो जाती है, शुभ गुण मर जाते हैं। जेड़ा माया की ऐसी तृष्णा नू धारण करता है आत्मिक मौते मरता है, सतगुरु जी की तरफों वह जागदा नहीं, शरीर भावे तुरिया ही फिरे पर गरीब निवाज फरमाते ने जिस दे हिरदे दे अंदर नाम ही नहीं, वह कोई जीवंदा मनुख थोड़ा, वह तो भूतना ही तुरै फिरदा, वह तो शमशान है, उसके शरीर नू पवित्र ना जाणो। इसे प्रकार विशे विकार ने जिमें जहर किसी चंगी चीज़ के भी थोड़ा जहा पै जाए तो सारी चीज़ जहरीली हो जाती है, तो जिस जीव के जीवन के थोड़ा जहा भी विशे विकार का औगण आ जाए ना, सारे जड़े शुभ गुण अभाव हो जाते हैं, तो जीवन ही जहरीला भाव इखलाक तो हीणा हो जाता, करैक्टरलैस हो जाता है। सतगुरु सच्चे पातशाह जी फरमाते ने ऐसा यह तृष्णालू जीव होया विशे विकारा के अंदर ही गलतान हो रहा है, विशे विकारा नूं मिठे करके प्यारे करके भोगना करता है, मानना करता है। जा कौ रे कृपा करे, हे गरीब निवाज सच्चे पातशाह जी, फिर तां तरन वल्लों बिरती उपरामी हो जाएगी,
सारा संसार लखां वाले करोड़ां वाले अरबां पति राजे महाराजे शहनशाह बहादुर सारियां नूं जिस तृष्णा ने मार लिया नप लिया किसी नूं छड्डिया नहीं फिर सानूं कित्थे छड्डेगी महाराज की फिर मुक्ति वालों उदास ही हो जाइए ते सतगुरु सच्चे पातशाह जी फरमाउंदे नहीं नहीं प्यारियो मुक्ति मिल जाती है तृष्णा तो भी मुक्ति मिल जाती है विकारां तो भी मुक्ति मिल जाती है मंद दृष्टि तो भी मुक्ति मिल जाती है पर गृह विकारी होण तो भी मुक्ति मिल जाती है गरीब नवाज किवें मिलदी है ते हजूर फरमाउंदे हन जी जा कौ रे कृपा करे भाई जिस प्राणी मात्र दे उपर हरी अकाल पुरख वाहिगुरु जी दे सरगुण स्वरूप पूरे सतगुरु जी तरस करके अपनी कृपालता कर देंदे ने रहमत अपनी मेहर कर देंदे हन जीवत सूई मरे ओ अपने जीवत भाव तो मरदा है जीवत भाव का अर्थ है हौमै नू मार लेना अपनी ईगो नू अभाव कर लेना हंगता ममता नू मार लेना इस प्रकार सतगुरु जी फरमावना करते ने जिन्हां दे उपर कृपा हो जाती है वह हौमै भाव तो मरते ने हौमै नू मेट लैंदे ने मेरा मुजम है किश नहीं जो किश है सो तेरा तेरा तुझको सौंपते क्या लागा मेरा वो दूजियां दा हक मार के पाप दी किरत दे नाल लखां करोड़ां इकट्ठे नहीं करते जो कर पहला भी परालब्ध अनुसार जां सतगुरु जी दी नज़र दे नाल मिलिया हुंदा ना वो वाहिगुरु जी नूं अर्पण कर देंदे ने सच्चे पातशाह सब कुछ तेरा ही है मैं ना ही किश हौ ना ही किश आहे ना मोरा अवसर लज्जा राख ले हो सदना जन तोरा जे करोड़ां कट्ठे कर ले अरबां कट्ठे कर ले कारू वांगू चाली चताली गंज भी जोड़ ले छकने तां फिर भी दो प्रशादे ही है फिर कड़ियां सोने दियां मोहरां खाणियां है फिर हंसा वांगू हीरे मोती ते नहीं ना खाण लगा छकने तां भी दो प्रशादे ते जेकर वाहिगुरु जी ने जितना दिता है उतने दे विच सबर दे नाल शुकर दे नाल रह करके वाहिगुरु जी दे भाणे नूं मिठा करके मनदा ना ते सतगुरु सच्चे पातशाह जी संतोख दी इन्नी वड्डी भारी दात बख्श देंदे ने कि जेड़ा सुख राज भाग प्राप्त करके भी नहीं ना मिलता सतगुरु जी संतोख दे गुण दे नाल दे देंदे ने मन तृप्त हो जाता है हौमै भाव तो मर जाता है दूसरे दे हक नहीं मारदा ते सतगुरु जी फरमान करना करते ने जिन्हां दे उपर पूरे सतगुरु जी कृपालता कर देंदे ने कृपालता करके अपने नाम की दात बख्शिश करना करते ने हिरदे नूं संतोख देंदे ने तृष्णा नूं मिटना करदे हन इसे ही प्रकार जाको रे कृपा करे जीवत सोई मरे जदों जीवत भाव तो हौमै भाव तो मरदा है फिर सद सदीव काल दा जीवन प्राप्त करदा है सबद मरहो फिर जीवहो सद ही ता फिर मरण ना होई जदों शब्द दे अभ्यास नाल शब्द दी कमाई बरकत दे नाल हौमै भाव तो मरदा ना तो सदीव काल अनंत काल का आत्मिक जीवन प्राप्त करता है इस प्रकार भाई आत्म सुख का रसिया हुंदा है जेड़ा गुर शब्द दे नाल हौमै भाव नूं मारदा है पर यह शब्द मिलदा कदों जदों सतगुरु जी कृपालू हुंदे ने जिस दे उपर कृपालता करदे ने गुर शब्द की दात बख्शदे ने ते फिर मर जीवड़ा गुरसिख गुर शब्द दे अभ्यास द्वारा हौमै भाव तो मरदा है साध संग माया तरे फिर साध संगत दे नाल मिल करके जदो जपदा है सतनाम श्री वाहिगुरु इसे प्रकार अनमै करके अर्थ लगावना करिए जेड़ा साध संगत दे नाल मिलदा है गुरु जी का प्यार हिरदे विच उत्पन्न हुंदा है फिर सतगुरु जी का प्यार धारण करके सतगुरु जी का बख्शिया होया गुरमंत्र जदों जपदा है फिर हौमै भाव तो मरदा तो जदों हौमै भाव तो मरदा साध संगत नाल मिलके सिमरन करदा फिर इस माया दे अग्नि दे सागर तो तरदा है फिर संसार सागर तो तरदा है फिर विषयां दे सागर तो तरदा है नानक सोजन दर हर सिज्जी हे ते सतगुरु अर्जन देव सच्चे पातशाह जी महाराज फरमान करदे ने सिखो फिर ऐसा जेड़ा मर जीवड़ा है ऐसा जेड़ा गुरसिख है ऐसा जेड़ा जन है ऐसा जेड़ा जग्यासू है ना हरि परमात्मा जी दे दर दरगाह दे विच सिज्जी हे सचियार हुंदा है सिज्जी हे उसे ने ही गुरु के उपदेश नूं समझिया है ते सिज्जी हे ओहो ही परवान चढ़दा है वाहिगुरु जी दे दर ते ओहो कबूल पैंदा है ते सतगुरु जी ने शब्द दा भाव दर्सावना कीता है दुनिया दे अंदर ओ विरला ही है जिस दी तृष्णा बुझी है तृष्णा की अग नूं बुझाउण वास्ते पदार्था रूपी लकड़ां जिसने पौणियां कीतियां ने कौडी कौडी जोर के जोरे लाख करोड़
ਲੱਖਾਂ ਕਰੋੜਾਂ ਇਕੱਠਾ ਕਰ ਲਏ ਪਰ ਲੱਖ ਕਰੋੜੇ ਜੋੜਨ ਤੋਂ ਬਾਅਦ ਵੀ ਜਿਹੜਾ ਮਨ ਹੋ ਰਿਹਾ ਨਹੀਂ, ਮਨ ਰਜਿਆ ਨਹੀਂ, ਮਨ ਨਾ ਹੋ ਰਹੇ, ਪਰੈ ਪਰੈ ਹੀ ਕੋ ਲੁੱਜੀ ਰੇ, ਉਹ ਤੇ ਪਰੇ ਤੋਂ ਅੱਗੇ ਹੋਰ ਪਦਾਰਥਾਂ ਨੂੰ ਮੰਗਦਾ ਹੈ, ਪਰਾਏ ਘਰਾਂ ਤੇ ਦ੍ਰਿਸ਼ਟੀ ਰੱਖਦਾ ਹੈ, ਮੰਦ ਕਰਮੀ ਹੋ ਜਾਂਦਾ ਹੈ, ਆਚਰਣ ਤੋਂ ਗਿਰ ਜਾਂਦਾ ਹੈ, ਦੂਜਿਆਂ ਦਾ ਹੱਕ ਮਾਰਦਾ ਪਰ ਰੱਜਦਾ ਨਹੀਂ। ਜੀ ਰੱਜਦਾ ਕੌਣ ਹੈ? ਜਿਸ ਨੂੰ ਸੰਤੋਖ ਆ ਗਿਆ। ਸੰਤੋਖ ਕਿਸ ਨੂੰ ਆਉਂਦਾ ਹੈ? ਜਿਸ ਤੇ ਸਤਿਗੁਰੂ ਜੀ ਦੀ ਨਦਰ ਹੋ ਗਈ, ਕਿਰਪਾਲਤਾ ਹੋ ਗਈ, ਮਿਹਰ ਹੋ ਗਈ। ਸਤਿਗੁਰੂ ਜੀ ਸਤ ਸੰਗਤ ਦੇ ਨਾਲ ਮਿਲ ਕਰਕੇ ਆਪਣੇ ਨਾਮ ਦਾ ਸਿਮਰਨ ਕਰਾਉਂਦੇ ਨੇ, ਭਜਨ ਕਰਾਉਂਦੇ ਨੇ, ਜਗਿਆਸੂ ਜਪਦਾ ਸਤਨਾਮ ਸ੍ਰੀ ਵਾਹਿਗੁਰੂ। ਨਾਮ ਨੂੰ ਜਪਦਾ ਹੈ, ਸ਼ਰਵਣ ਕਰਦਾ ਹੈ, ਸਤਿਗੁਰੂ ਜੀ ਦੀ ਗੁਰਬਾਣੀ ਦੁਆਰਾ ਵਾਹਿਗੁਰੂ ਜੀ ਦੇ ਗੁਣਾਂ ਨੂੰ ਸ਼ਰਵਣ ਕਰਦਾ ਹੈ, ਫਿਰ ਸ਼ਰਵਣ ਦੀ ਮਹਿਮਾ ਦੇ ਨਾਲ, ਭਜਨ ਦੀ ਮਹਿਮਾ ਦੇ ਨਾਲ, ਸਿਮਰਨ ਦੀ ਮਹਿਮਾ ਦੇ ਨਾਲ, ਸਾਧ ਸੰਗਤ ਦੇ ਮਹਾਤਮ ਦੇ ਨਾਲ ਜੀਵ ਦੇ ਹਿਰਦੇ ਨੂੰ ਸਤਿਗੁਰੂ ਜੀ ਸੰਤੋਖ ਬਖਸ਼ ਦਿੰਦੇ ਨੇ। ਅਤੇ ਜਦੋਂ ਹਿਰਦਾ ਸੰਤੋਖ ਦੇ ਸਹਿਤ ਹੋ ਜਾਂਦਾ ਨਾ, ਫਿਰ ਵਿਕਾਰਾਂ ਵੱਲ ਨਹੀਂ ਦੌੜਦਾ, ਨਿਰਮਲ ਸੁਰਤ ਹੋ ਜਾਂਦੀ ਏ, ਵਾਹਿਗੁਰੂ ਜੀ ਦੇ ਨਾਮ ਦੇ ਅੰਦਰ ਸੁਰਤ ਲੀਨ ਹੋ ਜਾਂਦੀ ਏ। ਜੀਵ ਐਸੀ ਭੇਦਤਾ ਪ੍ਰਾਪਤ ਕਰਦਾ ਸੁਰਤ ਕਰਕੇ ਕਿ ਜਦੋਂ ਸਰੀਰ ਤਿਆਗ ਕਰਕੇ ਜਾਂਦਾ, ਵਾਹਿਗੁਰੂ ਜੀ ਦੇ ਅਰ 'ਤੇ ਕਬੂਲ ਪੈ ਜਾਂਦਾ ਹੈ, ਪ੍ਰਵਾਨ ਚੜ ਜਾਂਦਾ ਹੈ, ਵਾਹਿਗੁਰੂ ਜੀ ਨੂੰ ਪਿਆਰਾ ਲੱਗਦਾ ਹੈ, ਭਾਉਂਦਾ ਹੈ ਸਿਮਰਨ ਵਾਲਾ ਨਾਮ ਦਾ ਰਸੀਆ। ਇਸ ਪ੍ਰਕਾਰ ਤ੍ਰਿਸ਼ਨਾ ਉਹਨਾਂ ਦੀ ਬੁਝੀਏ ਜਿਹੜੇ ਸਤਿਗੁਰੂ ਜੀ ਦੀ ਸ਼ਰਨ ਵਿੱਚ ਆ ਕਰਕੇ ਨਾਮ ਨੂੰ ਲੈ ਕਰਕੇ ਨਾਮ ਦਾ ਭਜਨ ਕਰਦੇ ਨੇ। ਇਸ ਪ੍ਰਕਾਰ ਸਿਧਾਂਤ ਸਤਿਗੁਰੂ ਜੀ ਨੇ ਤ੍ਰਿਸ਼ਨਾ ਤੋਂ ਬਚਾਵ ਦਾ ਅਤੇ ਸੰਸਾਰ ਤੋਂ ਤਰਨੇ ਦਾ ਸਰਬਤ ਸੰਸਾਰ ਨੂੰ ਸਾਂਝਾ ਬਖਸ਼ਿਸ਼ ਕਰਨਾ ਕੀਤਾ ਹੈ ਜੀ। ਗੌੜੀ ਮਹੱਲਾ ਪੰਜਵਾਂ। ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਗੁਰਸਿੱਖਾਂ ਦੀ ਬੇਨਤੀ ਤੇ ਅਕਾਲ ਪੁਰਖ ਵਾਹਿਗੁਰੂ ਜੀ ਦਾ ਜਸ ਰੂਪੀ ਸ਼ਬਦ ਉਚਾਰਨ ਕਰਕੇ ਪਾਵਨ ਉਪਦੇਸ਼ ਬਖਸ਼ਦੇ ਹਨ ਜੀ। ਸਭ ਹੂ ਕੋ ਰਸ ਹਰ ਹੂ। ਸੱਚੇ ਪਾਤਸ਼ਾਹ, ਦੁਨੀਆਂ ਦੇ ਅੰਦਰ ਰਸ ਕਸ ਬੜੇ ਨੇ। ਮਾਇਆ ਦਾ ਆਪਣਾ ਰਸ ਹੈ, ਕਾਮ ਦਾ ਆਪਣਾ ਰਸ ਹੈ, ਮੋਹ ਦਾ ਆਪਣਾ ਰਸ ਹੈ। ਅਤੇ ਸਾਧ ਸੰਗਤ ਜੀ, ਅਸਲ ਦੇ ਵਿੱਚ ਜਿਹੜਾ ਵੀ ਮਨੁੱਖ ਜਿਹੜੇ ਕੰਮ ਨੂੰ ਕਰਦਾ, ਉਸਨੂੰ ਉਸੇ 'ਚੋਂ ਰਸ ਆਉਂਦਾ ਹੈ। ਜਿਹੜਾ ਨਿੰਦਿਆ ਕਰਦਾ ਨਾ, ਇੱਕ ਟਾਈਮ ਦੇ ਪ੍ਰਸ਼ਾਦੇ ਤੋਂ ਭਾਵੇਂ ਢਿੱਡੋ ਭੁਖਾ ਰਿਹਾ ਜੇ, ਪਰ ਉਹ ਨਿੰਦਿਆ ਕਰਨੇ ਤੋਂ ਨਹੀਂ ਰਹਿ ਸਕਦਾ, ਉਸਨੂੰ ਨਿੰਦਿਆ 'ਚੋਂ ਹੀ ਰਸ ਆਉਂਦਾ ਹੈ। ਜਿਹੜਾ ਚੋਰੀ ਕਰਦਾ ਹੈ, ਪੈਸਾ ਕਮਾਉਣ ਦੇ 100 ਉਪਰਾਲੇ ਉਸਦੇ ਸਾਹਮਣੇ ਨਜ਼ਰ ਆਉਂਦੇ ਹੋਣ, ਕਹਿੰਦਾ ਘੜੀ ਵਿੱਚ ਜਾ ਕੇ ਹਜ਼ਾਰਾਂ ਲੱਖਾਂ ਲੈ ਆਉਣੇ, ਕੀ ਲੋੜ ਆ ਮਿਹਨਤ ਕਰਨੇ ਦੀ, ਉਸਨੂੰ ਚੋਰੀ 'ਚੋਂ ਹੀ ਰਸ ਆਉਂਦਾ ਹੈ। ਜਿਹੜਾ ਕਾਮ ਦਾ ਰਸੀ ਹੈ, ਉਸਨੂੰ ਨਾਮ ਪਿਆਰਾ ਨਹੀਂ ਲੱਗਦਾ। ਜਿਹੜਾ ਮੋਹ ਦਾ ਮਾਰਿਆ, ਉਸਨੂੰ ਸਤਸੰਗਤ ਪਿਆਰੀ ਨਹੀਂ ਲੱਗਦੀ। ਜਿਹੜਾ ਜਿਹੜਾ ਕੰਮ ਕੋਈ ਜੀਵ ਕਰਦਾ, ਉਸਨੂੰ ਉਸੇ 'ਚੋਂ ਹੀ ਰਸ ਆਉਂਦਾ ਹੈ। ਅਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਪੁੱਛਣਾ ਕੀਤਾ, ਮਹਾਰਾਜ ਦੁਨੀਆਂ ਦੇ ਅੰਦਰ ਬੇਅੰਤ ਪ੍ਰਕਾਰ ਦੇ ਰਸ ਨੇ, ਇਹਨਾਂ ਸਾਰਿਆਂ ਰਸਾਂ ਦੇ ਵੱਲੋਂ ਮਨ ਉਪਰਾਮ ਹੋ ਕਰਕੇ ਪਰਮਾਤਮਾ ਜੀ ਦੇ ਨਾਮ ਦਾ ਰਸੀਆ ਕਿਵੇਂ ਹੋ ਜਾਵੇ? ਅਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਸ਼ੁਭ ਸਿੱਖਿਆ ਬਖਸ਼ਿਸ਼ ਕਰਨਾ ਕਰਦੇ ਨੇ, ਜਦੋਂ ਵੱਡੀ ਚੀਜ਼ ਸਾਧ ਸੰਗਤ ਜੀ ਨਜ਼ਰ ਆ ਜਾਵੇ ਨਾ, ਫਿਰ ਛੋਟੇ ਦਾ ਮਾਣ ਅਥਵਾ ਛੋਟੇ ਦਾ ਲਾਲਚ ਹਿਰਦੇ ਦੇ ਵਿੱਚੋਂ ਆਪੇ ਹੀ ਘੱਟ ਜਾਂਦਾ ਹੈ। ਉਦਾਹਰਣ ਦੇ ਤੌਰ 'ਤੇ ਕੋਈ ਮਨੁੱਖ ਤੁਰਿਆ ਜਾਂਦਾ, ਉਸ ਦੇ ਇੱਕ ਹੱਥ 1 ਰੁਪਈਏ ਦਾ ਸਿੱਕਾ ਪਿਆ, ਪਰ ਦੂਸਰੇ ਹੱਥ 2000 ਦਾ ਨੋਟ ਪਿਆ। ਹੁਣ ਮਨੁੱਖ ਸਿੱਕੇ ਨੂੰ ਚੱਕੇਗਾ ਕਿ 2000 ਦੇ ਨੋਟ ਨੂੰ ਚੱਕੇਗਾ? ਸਿੱਕੇ ਨੂੰ ਛੱਡ ਕੇ 2000 ਦੇ ਨੋਟ ਨੂੰ ਹੀ ਚੱਕੇਗਾ, ਕਿਉਂਕਿ ਉਹ ਵੱਡਾ ਹੈ। ਇਸੇ ਪ੍ਰਕਾਰ ਸਾਧ ਸੰਗਤ ਜੀ, ਸਿੱਕੇ ਦੀ ਕੋਈ ਅਹਿਮੀਅਤ ਹੈ, ਪਰ ਜਿਹੜੇ ਵਿਸ਼ੇ ਵਿਕਾਰ ਨੇ ਉਹ ਤੇ ਕੌਡੀਆਂ ਵਰਗੇ ਨੇ, ਅਤੇ ਹਰੀ ਅਕਾਲ ਪੁਰਖ ਵਾਹਿਗੁਰੂ ਜੀ ਦਾ ਜਿਹੜਾ ਨਾਮ ਹੈ ਉਹ ਰਤਨਾ ਵਰਗਾ ਹੈ, ਲਾਲ ਵਰਗਾ ਅਮੋਲਕ ਹੈ। ਇਹ 2-4 ਹਜ਼ਾਰ, 10-20 ਹਜ਼ਾਰ ਜਾਂ ਹੀਰੇ ਮੋਤੀ ਵੀ ਉਸ ਦੀ ਤੁਲਨਾ 'ਤੇ ਕੋਈ ਮਾਇਨਾ ਨਹੀਂ ਰੱਖਦੇ, ਕੋਈ ਕੀਮਤ, ਕੋਈ ਮੁੱਲ ਨਹੀਂ ਰੱਖਦੇ। ਨਾਮ ਇਤਨਾ ਅਮੁੱਲਕ ਹੈ। ਇਹ ਤਾਂ ਕੰਚਨ ਸਿਓ ਪਾਈਆ ਨਹੀਂ ਤੋਲ, ਨਾ ਸੋਨੇ ਤੋਂ ਮਿਲੇ, ਨਾ ਹੀਰਿਆਂ ਤੋਂ ਮਿਲੇ, ਇਹ ਤਾਂ ਬਖਸ਼ਿਸ਼ ਤੋਂ ਮਿਲਦਾ ਹੈ, ਕੀਮਤਾਂ ਨਾਲ ਨਹੀਂ, ਮੁੱਲਾਂ ਨਾਲ ਨਹੀਂ। ਅਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਫਰਮਾਨ ਕਰਨਾ ਕਰਦੇ ਨੇ, ਸਿੱਖੋ, ਸਾਰਿਆਂ ਰਸਾਂ ਦੇ ਵਿੱਚੋਂ ਉੱਤਮ ਰਸ ਪਰਮੇਸ਼ਰ ਜੀ ਦੇ ਨਾਮ ਦਾ ਰਸ ਹੈ। ਭਾਵੇਂ ਦੁਨੀਆਂ ਦੇ ਅੰਦਰ ਬੜੇ ਰਸ ਨੇ, 36 ਪ੍ਰਕਾਰ ਦੇ ਭੋਜਨ ਨੇ, ਵਿੱਚ 6 ਪ੍ਰਕਾਰ ਦੇ ਰਸ ਨੇ। ਇਸੇ ਪ੍ਰਕਾਰ ਨੀਵੀਂ ਸੁਰਤ ਵਾਲਿਆਂ ਵਾਸਤੇ ਨਿੰਦਿਆ ਚੁਗਲੀ ਦੇ ਰਸ ਨੇ, ਵਿਕਾਰੀਆਂ ਵਾਸਤੇ ਵਿਕਾਰਾਂ ਦੇ ਵਿੱਚ ਰਸ ਨੇ, ਮੰਦ ਕਰਮੀਆਂ ਦੇ ਵਾਸਤੇ ਮੰਦ ਕਰਮਾਂ ਦੇ ਵਿੱਚ ਹੀ ਰਸ ਨੇ। ਪਰ ਯਾਦ ਰੱਖਿਓ, ਸਭ ਤੋਂ ਵੱਡਾ ਸਰਬ ਸ੍ਰੇਸ਼ਟ ਰਸ ਪਰਮਾਤਮਾ ਜੀ ਦੇ ਨਾਮ ਦਾ ਹੈ। ਵਿਸ਼ੇ ਵਿਕਾਰਾਂ ਦਾ ਰਸ ਕੌਡੀਆਂ ਵਰਗਾ ਹੈ, ਅਤੇ ਪਰਮਾਤਮਾ ਜੀ ਦੇ ਨਾਮ ਦਾ ਜਿਹੜਾ ਰਸ ਹੈ ਉਹ ਪਾਰਸ ਨੂੰ ਪ੍ਰਾਪਤ ਕਰ ਲੈਣਾ, ਉਹ ਲਾਲ ਨੂੰ ਪ੍ਰਾਪਤ ਕਰ ਲੈਣਾ, ਜਵਾਹਰਾਤ ਇਤਿਆਦਿਕ ਨੂੰ ਪ੍ਰਾਪਤ ਕਰ ਲੈਣ ਦੀ ਨਿਆਈ ਹੈ, ਇਤਨਾ ਮੁੱਲਕ ਹੈ ਜਿਹੜਾ ਕਥਨ ਕਰਨ ਵਿੱਚ ਨਹੀਂ ਆਉਂਦਾ। ਅਤੇ ਸਾਹਿਬ ਜੀ ਫਰਮਾਵਣਾ ਕਰਦੇ ਨੇ, ਪਿਆਰਿਓ,
ਸਾਰਿਆਂ ਦੇ ਨਾਲੋਂ ਸਰਬ ਸ੍ਰੇਸ਼ਟ ਜਿਹੜਾ ਰਸ ਹੈ ਉਹ ਹਰੀ ਪਰਮਾਤਮਾ ਜੀ ਦੇ ਨਾਮ ਦਾ ਹੀ ਹੈ। ਨਾਮ ਦਾ ਸਿਮਰਨ ਕਰਕੇ ਹੀ ਨਾਮ ਦੇ ਰਸ ਨੂੰ ਮਾਨਣਾ ਕਰੋ, ਸਾਰਿਆਂ ਦੇ ਨਾਲੋਂ ਵੱਡ ਭਾਗੇ ਬਣੋਗੇ। ਨਾਮ ਦੇ ਰਸੀਏ ਬਣ ਕਰਕੇ ਦੁਨੀਆਂ ਦੇ ਰਸਾਂ ਨੂੰ ਭੁੱਲ ਜਾਵੋਗੇ। ਬੇਖੈ ਬਨ ਫੀਕਾ ਤਿਆਗਰੀ ਸਖੀਏ, ਹੇ ਜਗਿਆਸ ਰੂਪ ਸਹੇਲੀਏ, ਦੁਨੀਆਂ ਦੇ ਜਿਹੜੇ ਰਸਕਸ ਨੇ ਬੜੇ ਫਿੱਕੇ ਨੇ, ਨਾਮ ਮਹਾਰਸ ਪੀਓ। ਨਾਮ ਦਾ ਰਸ ਹੀ ਅੰਮ੍ਰਿਤ ਰਸ ਵੱਡਾ ਭਾਰੀ ਰਸ ਹੈ। ਸਿਮਰਨ ਅਭਿਆਸ ਦੁਆਰਾ ਸ਼ਰਧਾ ਪਿਆਰ ਰੂਪੀ ਰਸਨਾ ਦੇ ਨਾਲ ਨਾਮ ਦੇ ਰਸ ਨੂੰ ਹੀ ਚੱਖਣਾ ਪੀਣਾ ਕਰੋ। ਇਸੇ ਹੀ ਪ੍ਰਕਾਰ ਸਭ ਹੂ ਕੋ ਰਸ ਹਰ ਹੋ, ਪਿਆਰਿਓ ਸਭਨਾ ਰਸਾਂ ਦੇ ਵਿੱਚ ਹਰੀ ਪਰਮਾਤਮਾ ਜੀ ਦਾ ਹੀ ਰਸ ਹੈ। ਜੇ ਹਰੀ ਪਰਮਾਤਮਾ ਜੀ ਵਿੱਚ ਸ਼ਾਮਲ ਨਾ ਹੋਣ ਤੇ ਫਿਰ ਕੋਈ ਵੀ ਰਸ ਨਹੀਂ। ਸਰੀਰ ਦੇ ਅੰਦਰ ਸਾਖੀ ਚੇਤਨ ਹੋ ਕਰਕੇ ਹਰੀ ਜੀ ਨਾ ਵਸਦੇ ਹੋਣ, ਆਪਣੀ ਆਤਮਾ ਖਿੱਚ ਲੈਣ, ਤਾਂ ਸਰੀਰ ਨਾ ਤੇ ਵਿਕਾਰਾਂ ਦਾ ਰਸ ਮਾਣ ਸਕਦਾ, ਨਾ ਭੋਜਨ ਪਦਾਰਥਾਂ ਦਾ ਰਸ ਮਾਣ ਸਕਦਾ, ਤੇ ਨਾ ਧਨ ਪਦਾਰਥਾਂ ਦਾ ਰਸ ਮਾਣ ਸਕਦਾ। ਇਸ ਕਰਕੇ ਸਾਰਿਆਂ ਤੋਂ ਵੱਡਾ ਭਾਰੀ ਰਸ ਜੋ ਹੈ ਉਹ ਹਰੀ ਅਕਾਲ ਪੁਰਖ ਵਾਹਿਗੁਰੂ ਜੀ ਦਾ ਹੀ ਹੈ। ਤੇ ਵਾਹਿਗੁਰੂ ਜੀ ਸਾਗਰ, ਜੋ ਰਸਾਂ ਦੇ ਸਾਗਰ ਨੇ ਨਾ, ਆਤਮ ਰਸ ਦੇ ਸਾਗਰ ਨੇ। ਆਪਣਾ ਇੱਕ ਇੱਕ ਕਿਣਕਾ ਸਾਰੇ ਰਸਾਂ ਦੇ ਵਿੱਚ ਪਾਇਆ ਹੋਇਆ ਹੈ। ਯਾਦ ਰੱਖੋ, ਦੁਨੀਆਂ ਦੇ ਜਿਤਨੇ ਵੀ ਰਸ ਨੇ ਸਾਰੇ ਰਸ ਮਿਲਾ ਦਈਏ ਤੇ ਇੱਕ ਬੂੰਦ ਬਣ ਦਈਏ, ਪਰ ਜਿਹੜਾ ਪਰਮਾਤਮਾ ਜੀ ਦੇ ਨਾਮ ਦਾ ਰਸ ਹੈ ਉਹ ਅਥਾਹ ਸਾਗਰ ਹੈ, ਅਨੰਤ ਹੈ, ਜਿਸ ਦਾ ਕੋਈ ਅੰਤ ਨਹੀਂ। ਇਸ ਕਰਕੇ ਸਾਰੇ ਰਸਾਂ ਚੋਂ ਸਰਬ ਸ਼੍ਰੋਮਣੀ ਰਸ ਹਰੀ ਪਰਮਾਤਮਾ ਜੀ ਆਪ ਹੀ ਹਨ ਜੀ। ਰਹਾਉ ਵਿਸਰਾਮ ਦੇ ਕਰਕੇ ਸਾਹਿਬ ਜੀ ਫਰਮਾਉਂਦੇ ਹਨ ਨੇ, ਕਾਹੂ ਜੋਗ ਕਾਹੂ ਭੋਗ। ਮਹਾਰਾਜ ਜੀ ਫਰਮਾਵਣਾ ਕਰਦੇ ਨੇ, ਕਿਧਰੇ ਉਹ ਜੋਗ ਦਾ ਰਸੀਆ ਹੋ ਕਰਕੇ ਆਪ ਹੀ ਜੋਗ ਰੂਪ ਦੇ ਵਿੱਚ ਸੱਜਿਆ ਹੋਇਆ, ਜੋਗ ਸਾਧਨਾ ਕਰ ਰਿਹਾ। ਕਾਹੂ ਭੋਗ, ਕਿਧਰੇ ਰਸ ਰੂਪ ਹੋ ਕਰਕੇ ਭੋਗਾਂ ਦੇ ਅੰਦਰ ਵਿਰਾਜਮਾਨ ਹੈ ਤੇ ਭੋਗ ਰੂਪ ਹੋ ਰਿਹਾ ਹੈ। ਕਾਹੂ ਗਿਆਨ ਕਾਹੂ ਧਿਆਨ, ਤੇ ਕਿਤੇ ਸ਼ਾਸਤਰਾਂ ਦਾ ਗਿਆਨ ਰੂਪ ਹੋ ਕਰਕੇ ਉਹ ਪਰਮਾਤਮਾ ਗਿਆਨ ਦਾ ਰਸ ਹੋ ਰਿਹਾ ਹੈ। ਇਸੇ ਪ੍ਰਕਾਰ ਕਿਧਰੇ ਧਿਆਨ ਰੂਪ ਹੋ ਕਰਕੇ ਧਿਆਨ ਦਾ ਰਸ ਹੋ ਰਿਹਾ ਹੈ। ਕਾਹੂ ਹੋ ਡੰਡ ਧਰ ਹੋ, ਕਾਹੂ ਹੋ, ਕਿਧਰੇ ਉਸ ਦਾ ਸਰੂਪ ਐਸਾ ਹੈ, ਰਾਜ ਦੰਡ, ਪਿਤਰ ਦੰਡ, ਦੇਵ ਦੰਡ ਇਤਿਆਦਿਕ ਜਿਹੜਾ ਹੈ ਉਹ ਰੂਪ ਹੋ ਰਿਹਾ ਹੈ। ਇਸੇ ਪ੍ਰਕਾਰ ਕਾਹੂ ਦੰਡ ਧਰ ਹੋ, ਇੱਕ ਸੰਨਿਆਸੀਆਂ ਦਾ ਪੰਥ ਐਸਾ ਹੁੰਦਾ ਜਿਹੜੇ ਤ੍ਰਿਦੰਡ ਧਾਰਨ ਕਰਦੇ ਨੇ, ਭਾਵ ਡੰਡੇ ਨੂੰ ਸਦਾ ਹੱਥ ਵਿੱਚ ਰੱਖਦੇ ਨੇ, ਡੰਡਾਧਾਰੀ ਕਹੇ ਜਾਂਦੇ ਨੇ। ਤੇ ਕਿਧਰੇ ਉਹ ਪਰਮਾਤਮਾ ਡੰਡਾਧਾਰੀ ਹੋ ਕਰਕੇ ਆਪ ਹੀ ਡੰਡਾਧਾਰੀ ਕਰਨ ਵਾਲਾ ਰਸੀਆ ਹੋ ਰਿਹਾ ਤੇ ਉਸ ਦਾ ਰਸ ਰੂਪ ਹੋ ਰਿਹਾ ਹੈ। ਕਾਹੂ ਜਾਪ ਕਾਹੂ ਤਾਪ, ਕਿਧਰੇ ਜਾਪ ਦਾ ਰਸੀਆ ਹੋ ਕਰਕੇ ਜਾਪ ਰੂਪ ਹੈ ਤੇ ਕਿਧਰੇ ਤਾਪ ਤਪੱਸਵੀ ਰੂਪ ਹੋ ਰਿਹਾ ਹੈ, ਸੋ ਤਪੱਸਿਆ ਵੀ ਉਸਦਾ ਹੀ ਰਸ ਹੈ, ਆਪ ਹੀ ਉਹ ਲੈ ਰਿਹਾ ਹੈ। ਕਾਹੂ ਪੂਜਾ ਹੋਮ ਨੇਮ, ਤੇ ਕਿਧਰੇ ਪੂਜਾ ਰੂਪ ਹੋ ਰਿਹਾ ਹੈ, ਕਿਧਰੇ ਉਹ ਪਰਮਾਤਮਾ ਹੋਮ ਹਮਨ ਰੂਪ ਹੋ ਰਿਹਾ ਹੈ, ਕਿਧਰੇ ਨੇਮ ਰੂਪ ਹੋ ਰਿਹਾ ਹੈ, ਜਿਵੇਂ ਨੇਮ ਜਮ ਨੇਮ ਇਤਿਆਦਿਕ ਕੀਤੇ ਜਾਂਦੇ ਨੇ, ਨੇਮ ਰੂਪ ਵੀ ਉਹ ਆਪ ਹੀ ਹੈ, ਸਭਨਾ ਦਾ ਰਸ ਰੂਪ ਆਪ ਹੀ ਹੈ। ਕਾਹੂ ਹੋ ਗੌਨ ਕਰ ਹੋ, ਕਾਹੂ ਹੋ, ਹੇ ਭਾਈ, ਕਿਧਰੇ ਉਹ ਆਪ ਹੀ ਤੀਰਥ ਯਾਤਰੀ ਹੋ ਕਰਕੇ ਤੀਰਥਾਂ ਤੇ ਗੰਗਾ ਜਮਨਾ ਗੋਦਾਵਰੀ ਪ੍ਰਾਗਰਾਜ ਇਤਿਆਦਿਕ ਦਾ ਭ੍ਰਮਤ ਕਰਨਾ ਆਪ ਹੀ ਹੋ ਰਿਹਾ ਹੈ। ਇਸ ਪ੍ਰਕਾਰ ਯਾਤਰੀ ਰੂਪ ਵੀ ਤੇ ਯਾਤਰਾ ਰੂਪ ਵੀ ਉਹ ਆਪ ਹੀ ਹੈ। ਕਾਹੂ ਤੀਰ ਕਾਹੂ ਨੀਰ, ਤੇ ਕਿਧਰੇ ਤੀਰ ਨਾਮ ਕੰਡੇ ਦਾ, ਤੀਰਥਾਂ ਦਾ ਕੰਡਾ ਰੂਪ ਵੀ ਆਪ ਹੀ ਹੋ ਰਿਹਾ ਹੈ, ਤੇ ਤੀਰਥਾਂ ਦੇ ਅੰਦਰ ਨੀਰ ਜਲ ਰੂਪ ਵੀ ਉਹ ਆਪ ਹੀ ਹੋ ਰਿਹਾ ਹੈ। ਕਾਹੂ ਬੇਦ ਵਿਚਾਰ, ਤੇ ਕਿਧਰੇ ਬੇਦ ਰੂਪ ਹੋ ਰਿਹਾ ਹੈ, ਤੇ ਕਿਧਰੇ ਉਹ ਸਾਰੇ ਰਸਾਂ ਦਾ ਰਸ ਰੂਪ ਪਰਮਾਤਮਾ ਵੇਦਾਂ ਦੀ ਵਿਚਾਰ ਰੂਪ ਵੀ ਆਪ ਹੀ ਹੋ ਰਿਹਾ ਹੈ। ਨਾਨਕਾ ਭਗਤ ਪ੍ਰਿਯ ਹੋ, ਤੇ ਗਰੀਬ ਨਿਵਾਜ ਸੱਚੇ ਪਾਤਸ਼ਾਹ ਜੀ ਫਰਮਾਨ ਕਰਨਾ ਕਰਦੇ ਨੇ ਬ੍ਰਹਮ ਦ੍ਰਿਸ਼ਟੀ ਦੇ ਨਾਲ, ਇਸ ਪ੍ਰਕਾਰ ਜੋ ਦਿਸੈ ਸੋ ਤੇਰਾ ਰੂਪ, ਜੋ ਕੁਛ ਵੀ ਨਜ਼ਰ ਆਉਂਦਾ ਸਭ ਕੁਛ ਪਰਮਾਤਮਾ ਦਾ ਹੀ ਰੂਪ ਹੈ। ਤੇ ਜਿਹੜੇ ਪਰਮਾਤਮਾ ਜੀ ਦਾ ਐਸਾ ਸਰਬ ਪਸਾਰਾ ਹੈ ਨਾ, ਸਰਬਤ ਰੂਪ ਜਿਸ ਦੇ ਆਪਣੇ ਹੀ ਹੋ ਰਹੇ ਨੇ, ਐਸੇ ਹਰੀ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਆਪਣੀ ਬੰਦਗੀ ਪਿਆਰੀ ਏ, ਆਪਣੀ ਭਗਤੀ ਪਿਆਰੀ ਏ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਵਚਨ ਕਰਨਾ ਕਰਦੇ ਨੇ, ਸਾਨੂੰ ਵੀ ਇਸ ਵਾਹਿਗੁਰੂ ਜੀ ਦੀ ਭਗਤੀ ਹੀ ਕਰਨੀ ਪੈਂਦੀ ਹੈ, ਇਸ ਕਰਕੇ ਸਹਿਤ ਪਿਆਰ ਦੇ ਇਸ ਦੀ ਭਗਤੀ ਹੀ ਕਰਦੇ ਹਾਂ, ਬੰਦਗੀ ਹੀ ਕਰਦੇ ਹਾਂ ਤੇ ਦਾਤ ਮੰਗਣਾ ਕਰਦੇ ਹਾਂ। ਵਿਸਰ ਨਾਹੀ ਦਾਤਾਰ, ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ, ਨਾਨਕ ਚਾਓ ਇਹੋ।
सारे रूपां दे अंदर वो परमात्मा जी आप ही विद्यमान ने, ते सारे रूप धारण करके जेड़े जेड़े रसां नू लै रहे ने वो रसां दे रसीए भी आप ही ने। आपे रसिया आप रस, आपे रावण हार, ते हजूर फरमाउंदे ने ना आपे बहु बिद रंगुला सखिए। मेरा लाल, मेरा ओ लाल, मेरा प्यारा हरि परमात्मा वाहिगुरु बहु विधियां दे नाल आपे रंगला हो रहा है, आपे रंगीला हो रहा है, सारे रंगां नू सारे आनंदां नू मानण वाला भी आप है। इस प्रकार गरीब निवाज साहब जी कथन करना करते ने, सो दूसरा अर्थ इसका श्रवण करना करिए। शुरू तो पढ़ देवो जी। सब हु को रस हर हु, हे प्यारियो सब हु को, जितने रूप नजर आउंदे ने सारिया के अंदर साखी चेतन होकर के समाया भी आप है, ते सारिया के अंदर बैठ करके सारे रसा नू मानन वाला भी हरि परमात्मा मेरा साहिब वो आप ही है। विश्राम दे करके हजूर फरमाउंदे ने जी, काहू जोग काहू भोग, किधरे जोगी हो रहा है ते उसनू जोग प्यारा लगता है, ते किधरे वह परमात्मा आप ही गिरस्थी हो करके जां विकारी हो करके भोगी हो रहा है ते उसनू भोग प्यारा लगता है। जोगी अंदर जोगिया तू भोगी अंदर भोगिया, जोगी हो रहा ते इसनू जोग प्यारा लगता है, भोगी हो रहा भोग प्यारा लगता है। जोग दे रस नू जोग तो भाव है जुड़ना, बिरती नू जोड़ करके जो ब्रह्मानंद की प्राप्ति करनी है ना, उस ब्रह्मानंद दे रस नू आत्म रस नू मानने वाला रसिया भी आप है, ते भोगा दे अंदरों भोग रूप हो करके आप ही भोगा दे रस नू मानने वाला है। काहू ज्ञान काहू ध्यान, किधरे ऐसा ज्ञानी हो रहा है, ब्रह्म ज्ञानी को भोजन ज्ञान, ज्ञान ने भोजन बनाया ते इसनू ज्ञान प्यारा लगता है। किधरे ध्यानी हो रहा है ते ध्यान लाउणा ही प्यारा लगता है। इस प्रकार ज्ञान दा रस ते ध्यान दा रस रहने वाले भी मेरे परम पिता परमात्मा जी आप ही रसिया रूप हन। काहू हो दंड धर हो, काहू हो, इसे प्रकार जेडे पापी ने विकारी ने उन्हां दे सिर दे उपर हुक्म रूपी डंडा भी आप ही धरिया होया है। सारे जीवां दे सिर दे उपर मौत रूपी डंडा भी आप धरिया है, ते जम रूप हो करके जम का ठेंगा बुरा है जिहड़ा सहारिया नहीं ना जांदा, दंड भी जीव दे पाप कर्मां दा आप ही देना करदा है। इस प्रकार इंसाफ करता भी आप है। सो इसे प्रकार त्रिदंडी डंडे नू धारण करन वाला हो रहे है, ते डंडा धारना ही प्यारा लगता है, त्रिदंडी रूप भी आप ही है। काहू जाप काहू ताप, किधरे ऐसा जपिया हो रहा है, देवत्यां दे मंत्रां दे जप नू करदा ते ओ जाप दा रस भी आप ही लै रहा है, ते किधरे ताप तपिया हो रहा है, तपस्या नू साध रहा ते तपस्या दा रस भी रसिया है। काहू पूजा होम नेम, ते किधरे सोलह प्रकार की पूजा करने वाला पुजारी हो रहा है ते पूजा का रस भी आप ही लै रहा है। किधरे नेमी हो रहा है ते नेमी हो करके सारे नेमां नू निभाउण दा रसिया हो करके नेम निभाउण दा रस भी आप लै रहा है। काहू हो गौन कर हो, काहू हो, हे भाई किधरे आप ही तीर्थ यात्री हो करके गौन कर हो गमन करता है। एक ऐसे प्रकार पंथ ऐसा भी है जेड़ा कहिंदा जी सारी धरती का चक्कर ला लईए ना, सारी धरती ते घूमिए मुक्त हो जाईदा। जोगियां दी भी यह धारणा कि सारी धरती का भ्रमण करने दे नाल, सिद्धां दी भी धारणा है सारी धरती ते भ्रमण कर लईए ते तर जाईदा। ते हजूर फरमावना करदे ने जेड़े इस प्रकार कुल पृथ्वी के यात्री हो रहे ने कि पृथ्वी ते भ्रमण करना, भ्रमण करन दे विच तुरे फिरन दे विच देशां दशांतरां दा रटन करन दे विच ही उहनां नूं रस आउंदा प्यार लगा है, ते देशां दशांतरां नूं रटदे ने। सारी धरती दा रटन करता गवन करता हो करके आप ही धरती ते गमन कर रहा, ते इसे विचों ही रसिया हो करके रस प्राप्त कर रहा है। धरती ते गमन करना ही प्यारा लग रहा है। काहू तीर काहू नीर, ते किधरे तीर, जदों जिंदगी मनुख की उम्र 75 तो उपर हो जाती है ना, फिर तीर्थां दे कंडे ते जा करके वसदे सन आदि समय के लोग के तीर्थां दे कंडे ते वसीए, तीर्थ का ही दर्शन करिए, इतों ही जल छकीए, इतें ही शरीर छड़िए ते मुक्त हो जावांगे। ते हजूर फरमाउंदे ने किधरे तीर्थां दे कंडियां ते जा करके रहण वाला भी आप ही हो रहा है, ते कोई ऐसे ने उहनां नूं नीर पाणी बड़ा प्यारा लगता है। हिंदू धर्म के मनिया जाता है जदों प्राणी मरण लगता है तो मूँह के गंगा जल पा दईए,
मुक्ति हो जाती है। सतगुरु सच्चे पातशाह जी ने तो जिहड़ी मुक्ति है नाम द्वारा खतना करना कीती है, तो सतगुरु जी के बचन सत करके मनने सानू योग ने। पर जिहड़े पाणी दे प्यारे ने उहनां दी धारणा यह है कि गंगा का पानी गंगा का जल मुख विच पा दईए मुक्ति हुंदी है। हजूर फरमाउंदे ने इस प्रकार कई जल विच नहाउण दे ते जल नू पीण दे प्रेमी हो रहे ने, सो जल नू धारण करने वाला भी आप ते जल रूप भी आप है। जल विच नहाउणा उस जल नू छकना ते तीर्थां दे कंढिआं दे वसने दे विच ही प्रेम लग रहे है, ये भी सारे रूप ते रस दोस दे अपने ही हन। ਕਾਹੂ ਬੇਦ ਵਿਚਾਰ ਤੇ ਕਿਧਰੇ ਬੇਦ ਪਾਠੀ ਹੋ ਕਰਕੇ ਬੇਦਾਂ ਦੀ ਵਿਚਾਰ ਕਰਦਾ ਹੈ। ਬੇਦ ਪੜ੍ਹਨੇ ਦੇ ਅੰਦਰ ਹੀ ਇਸ ਦਾ ਪਿਆਰ ਲੱਗਾ ਹੋਇਆ ਹੈ ਤੇ ਵਿਚਾਰ ਕਰਕੇ ਦੂਜਿਆਂ ਨੂੰ ਸੁਣਾਉਣ ਦੇ ਵਿੱਚ ਹੀ ਇਸ ਨੂੰ ਰਸ ਲੱਗਾ ਹੋਇਆ ਹੈ। ਨਾਨਕਾ ਭਗਤ ਪ੍ਰੇਹੂ ਗਰੀਬ ਨਿਵਾਜ ਸੱਚੇ ਪਾਤਸ਼ਾਹ ਜੀ, ਇਹਨਾਂ ਸਾਰਿਆਂ ਦੇ ਵਿੱਚੋਂ ਤੁਹਾਨੂੰ ਕਿਹੜਾ ਪਿਆਰਾ ਲੱਗਦਾ ਹੈ? ਭਾਵੇਂ ਕਿ ਸਾਰੇ ਹੀ ਉਸੇ ਦੇ ਰੂਪ ਨੇ ਤੇ ਹਜ਼ੂਰ ਫਰਮਾਵਣਾ ਕਰਦੇ ਨੇ ਸਾਨੂੰ ਤੇ ਭਗਤੀ ਪਿਆਰੀ ਹੈ। ਜਿਹੜੇ ਹਰੀ ਅਕਾਲ ਪੁਰਖ ਵਾਹਿਗੁਰੂ ਜੀ ਦੀ ਬੰਦਗੀ ਕਰਦੇ ਨੇ, ਭਗਤੀ ਕਰਦੇ ਨੇ, ਸਿਮਰਨ ਕਰਦੇ ਨੇ, ਜਪਦੇ ਨੇ ਸਤਨਾਮ ਸ੍ਰੀ ਵਾਹਿਗੁਰੂ, ਭਾਵੇਂ ਕਿ ਸਾਰੇ ਰੂਪ ਉਸੇ ਦੇ ਹੀ ਨੇ ਪਰ ਸਭ ਤੋਂ ਵੱਧ ਪਿਆਰੇ ਭਗਤੀ ਕਰਨ ਵਾਲੇ ਲੱਗਦੇ ਨੇ। ਜਿਸ ਪ੍ਰਕਾਰ ਸਾਧ ਸੰਗਤ ਜੀ ਇੱਕ ਮਾਤਾ ਦੇ ਦੋ ਤਿੰਨ ਜਾਂ ਇਸ ਤੋਂ ਜ਼ਿਆਦਾ ਬੱਚੇ ਵੀ ਹੋ ਸਕਦੇ ਨੇ, ਪਰ ਜਿਹੜੇ ਆਪਣੇ ਪੈਰਾਂ 'ਤੇ ਆਪੇ ਤੁਰੇ ਫਿਰਦੇ ਨੇ, ਆਪੇ ਪ੍ਰਸ਼ਾਦਾ ਛਕ ਸਕਦੇ ਨੇ, ਮਾਤਾ ਨੂੰ ਉਹਨਾਂ ਦੀ ਜ਼ਿਆਦਾ ਫਿਕਰ ਨਹੀਂ ਹੋਇਆ ਕਰਦੀ। ਪਰ ਜਿਹੜਾ ਬੱਚਾ ਮਾਤਾ ਦੀ ਗੋਦੀ ਵਿੱਚ ਹੁੰਦਾ ਅਤੇ ਮਾਤਾ ਦੇ ਦੁੱਧ 'ਤੇ ਹੀ ਪਲਦਾ ਨਾ, ਫਿਰ ਉਹਦੀ ਮਾਤਾ ਨੂੰ ਬੜੀ ਫਿਕਰ ਹੁੰਦੀ ਹੈ ਅਤੇ ਸਭ ਤੋਂ ਵੱਧ ਪਿਆਰ ਵੀ ਉਸੇ ਨਾਲ ਹੀ ਹੁੰਦਾ ਜਿਹੜਾ ਗੋਦੀ ਦਾ ਬੱਚਾ ਹੁੰਦਾ। ਹਜ਼ੂਰ ਫਰਮਾਉਂਦੇ ਨੇ ਸਾਰੇ ਰੂਪ ਉਸੇ ਦੇ ਨੇ, ਸੰਸਾਰ ਰੂਪੀ ਬਾਲਕਾ ਜਿਤਨੇ ਸਰੀਰ ਪੁੱਤ ਸਾਰੇ ਵਾਹਿਗੁਰੂ ਦੇ ਨੇ, ਪਰ ਜਿਹੜੇ ਬਾਕੀ ਦੇ ਨੇ ਉਹ ਵੱਡਿਆਂ ਵਰਗੇ ਨੇ, ਅਤੇ ਜਿਹੜਾ ਨਾਮ ਦਾ ਰਸੀਆ ਇਹ ਇਵੇਂ ਵਾਹਿਗੁਰੂ ਜੀ ਨੂੰ ਪਿਆਰਾ ਜਿਵੇਂ ਮਾਤਾ ਨੂੰ ਗੋਦੀ ਦਾ ਬੱਚਾ ਪਿਆਰਾ ਹੁੰਦਾ। ਅਤੇ ਹਰੀ ਅਕਾਲ ਪੁਰਖ ਵਾਹਿਗੁਰੂ ਜੀ ਗੁਰੂ ਰੂਪ ਹੋ ਕਰਕੇ ਗੁਰਬਾਣੀ ਰੂਪੀ ਉਪਦੇਸ਼ ਰੂਪੀ ਦੁੱਧ ਪਿਲਾ ਪਿਲਾ ਕਰਕੇ ਆਪਣੇ ਗੁਰਸਿੱਖਾਂ ਦੀ ਪਾਲਣਾ ਕਰਦੇ ਨੇ ਉਪਦੇਸ਼ ਰੂਪੀ ਦੁੱਧ ਪਿਲਾ ਕਰਕੇ। ਇਵੇਂ ਗਰੀਬ ਨਿਵਾਜ ਸੱਚੇ ਪਾਤਸ਼ਾਹ ਜੀ ਨੇ ਆਪਣੀ ਭਗਤੀ ਹੀ ਪਿਆਰੀ ਕਰਕੇ ਦਰਸਾਵਣਾ ਕੀਤੀ ਏ, ਅਤੇ ਹਜ਼ੂਰ ਦੇ ਬਚਨ ਨੇ ਨਾ ਕਿ ਜਿਹੜੇ ਪਿਆਰੇ ਨੇ ਬੰਦਗੀ ਕਰਨ ਵਾਲੇ ਨੇ, ਦਾਸ ਅਨਿਨ ਮੇਰੋ ਨਿਜ ਰੂਪ, ਜਿਹੜੇ ਅਨਿਨ ਭਗਤੀ ਕਰਦੇ ਨੇ, ਪ੍ਰੇਮਾ ਭਗਤੀ ਕਰਦੇ ਨੇ, ਉਹ ਸਾਡਾ ਹੀ ਰੂਪ ਨੇ, ਅਤੇ ਉਹਨਾਂ ਦੇ ਦਰਸ਼ਨ ਕਰਨ ਵਾਲੇ ਵੀ ਨਿਹਾਲ ਹੋ ਜਾਂਦੇ ਨੇ, ਤਰ ਜਾਂਦੇ ਨੇ ਸੰਸਾਰ ਸਾਗਰ ਤੋਂ। ਅਤੇ ਇਸੇ ਪ੍ਰਕਾਰ ਅੰਨਾ ਖੂਹ ਜਿਹੜਾ ਮਾਇਆ ਦਾ ਹੈ ਉਸ ਤੋਂ ਸੁਭਾਵਕ ਹੀ ਪਾਰ ਹੋ ਜਾਂਦੇ ਨੇ, ਮੁਕਤੀ ਰੂਪੀ ਕਿਨਾਰੇ 'ਤੇ ਜਾ ਉਤਰਦੇ ਨੇ। ਅਤੇ ਸਤਿਗੁਰੂ ਜੀ ਨੇ ਤਾਂ ਨਾਮ ਜਪਣ ਵਾਲਿਆਂ ਨੂੰ ਇਤਨਾ ਲਾਡ ਲੜਾਇਆ, ਇਤਨਾ ਪਿਆਰ ਕਰਨਾ ਕੀਤਾ, ਮੇਰੀ ਬੰਧੀ ਭਗਤ ਛਡਾਵੈ, ਬੰਧ ਹੈ ਭਗਤ ਨਾ ਛੂਟੈ ਮੋਹ, ਏਕ ਸਮੈਂ ਮੋਹ ਕਉ ਗਹਿ ਬੰਧ ਹੈ, ਤੌਫੁਨ ਮੋਹ ਪੈ ਜਵਾਬ ਨਾ ਹੋਏ। ਉਹ ਸਾਡੇ ਭਗਤੀ ਕਰਨ ਵਾਲੇ ਪਿਆਰੇ ਸਾਨੂੰ ਇਤਨੇ ਲਾਡਲੇ ਲੱਗਦੇ ਨੇ, ਅਸੀਂ ਕਿਸੇ ਨੂੰ ਬਚਨ ਦੇ ਨਾਲ ਬੰਨ ਦਈਏ ਅਤੇ ਨਾਮ ਦੇ ਰਸੀਏ ਛਡਾ ਸਕਦੇ ਨੇ। ਤਾਂ ਹੀ ਕਿਹਾ ਜਾਂਦਾ ਨਾ ਸਾਧੂ ਰੇਖ ਵਿੱਚ ਮੇਖ ਮਾਰ ਦਿੰਦੇ ਨੇ, ਸਾਧੂਆਂ ਦੀ ਸੰਗਤ ਦਾ ਮਹੱਤਵ ਤਾਂ ਹੀ ਸਤਿਗੁਰੂ ਜੀ ਨੇ ਗੁਰਬਾਣੀ ਵਿੱਚ ਵਾਰ ਵਾਰ ਦ੍ਰਿੜ ਕਰਾਇਆ ਨਾ, ਕਿਉਂਕਿ ਸਾਧੂ ਛੁਡਾ ਲੈਂਦੇ ਨੇ, ਨਾਮ ਰਸੀਏ ਛੁਡਾ ਲੈਂਦੇ ਨੇ। ਕੋਈ ਕਰਮਾਂ ਦਾ ਮਾਰਿਆ ਹੋਵੇ, ਮੰਦ ਕਰਮੀ ਹੋਵੇ, ਕਰਮਾਂ ਦਾ ਬੱਝਾ ਹੋਵੇ, ਗੁਰਸਿੱਖ ਗੁਰਚਰਨਾ ਵਿਖੇ ਅਰਦਾਸ ਕਰਕੇ ਬਚਾ ਲੈਂਦੇ ਨੇ, ਛੁਡਾ ਲੈਂਦੇ ਨੇ। ਹਜ਼ੂਰ ਬਚਨ ਕਰਦੇ ਸਾਡੇ ਬੰਦੇ ਬੱਧੇ ਨੂੰ ਤਾਂ ਗੁਰਸਿੱਖ ਨਾਮ ਦੇ ਰਸੀਏ ਸਾਧੂ ਮਹਾਤਮਾ ਛੁਡਾ ਲੈਂਦੇ ਨੇ, ਪਰ ਜਿਸ ਨੂੰ ਸਾਧੂ ਮਹਾਤਮਾ ਨਾਮ ਦਾ ਰਸੀਆ ਆਪਣੇ ਹੁਕਮ ਦੇ ਨਾਲ ਬਚਨ ਦੇ ਨਾਲ ਬੰਨ ਦੇਵੇ ਨਾ, ਫਿਰ ਅਸੀਂ ਵੀ ਨਹੀਂ ਛੁਡਾ ਸਕਦੇ। ਇਤਨਾ ਮਾਣ ਉਸਦੇ ਬਚਨ ਦਾ ਰੱਖਦੇ ਹਾਂ, ਇਤਨੀ ਕਦਰ, ਇਤਨਾ ਸਤਿਕਾਰ ਆਪਣੇ ਹਿਰਦੇ ਦੇ ਵਿੱਚ ਦਾ ਧਾਰਨ ਕਰਕੇ ਰੱਖਦੇ ਹਾਂ ਕਿ ਜੇ ਉਹ ਮਹਾਤਮਾ ਨਾਮ ਦਾ ਰਸੀਆ ਆਪਣੇ ਬਚਨ ਦੇ ਨਾਲ ਸਾਨੂੰ ਵੀ ਬੰਨ ਦੇਵੇ ਨਾ, ਤਾਂ ਅਸੀਂ ਵੀ ਨਹੀਂ ਛੁੱਟ ਸਕਦੇ। ਇਸ ਪ੍ਰਕਾਰ ਗਰੀਬ ਨਿਵਾਜ ਸੱਚੇ ਪਾਤਸ਼ਾਹ ਜੀ ਨੇ ਨਾਮ ਦੀ ਮਹਿਮਾ ਸਭ ਤੋਂ ਜ਼ਿਆਦਾ ਕਥਨ ਕੀਤੀ ਏ, ਅਤੇ ਪ੍ਰੇਮਾ ਭਗਤੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਅਤਿਅੰਤ ਪਿਆਰੀ ਏ, ਅਤੇ ਹਜ਼ੂਰ ਫਰਮਾਉਂਦੇ ਨੇ ਸਾਨੂੰ ਭਗਤੀ ਪਿਆਰੀ ਏ, ਵਾਹਿਗੁਰੂ ਜੀ ਨੂੰ ਭਗਤੀ ਪਿਆਰੀ ਏ, ਨਿਰੰਕਾਰ ਜੀ ਨੂੰ ਬੰਦਗੀ ਹੀ ਪਿਆਰੀ ਏ, ਅਤੇ ਜਿਹੜੇ ਬੰਦਗੀ ਕਰਨ ਵਾਲੇ ਨੇ, ਭਜਨ ਕਰਨ ਵਾਲੇ ਨੇ, ਸਿਮਰਨ ਕਰਨ ਵਾਲੇ ਨੇ, ਉਪਰੋਕਤ ਜਿਤਨੇ ਵੀ ਗਿਣਤੀ ਵਿੱਚ ਗਿਣੇ ਨੇ, ਇਹਨਾਂ ਸਾਰਿਆਂ ਦੇ ਨਾਲ ਸਾਨੂੰ ਬੰਦਗੀ ਕਰਨ ਵਾਲੇ ਪਿਆਰੇ ਨੇ। ਕਿਉਂਕਿ ਕਾਮੀ ਨੂੰ ਕਾਮ ਦਾ ਰਸਤੇ ਆਉਂਦਾ ਪਰ ਥੋੜ੍ਹੇ ਸਮੇਂ ਦਾ, ਨਿਮਖ ਕਾਮ ਸਵਾਦ ਕਾਰਨ ਕੋਟ ਦਿਨਸ ਦੁੱਖ ਪਾਵਹੇ, ਜਿਹੜਾ ਪਰਗ੍ਰਹਿ ਵਿਕਾਰੀ ਹੋ ਗਿਆ, ਘੜੀ ਮੋਹਤ ਰੰਗ ਮਾਣਹੇ ਫਿਰ ਬਹੁਰ ਬਹੁਰ ਪਛਤਾਵਹੇ। ਘੜੀ ਮੋਹਤ ਤਾਂ ਆਪਣੇ ਮਨ ਦੀ ਮਰਜ਼ੀ ਕਰ ਲੈਂਦਾ, ਪਰ ਕਰੋੜਾਂ ਸਾਲਾਂ ਦੇ ਨਰਕਾਂ 'ਚ ਪੈ ਕੇ ਜਦੋਂ ਦੁੱਖ ਭੋਗਦਾ ਫਿਰ ਬੜਾ ਪਛਤਾਉਂਦਾ ਹੈ। ਪਰ ਸਾਧ ਸੰਗਤ ਜੀ ਜਿਹੜਾ ਭਗਤੀ ਕਰਦਾ, ਬੰਦਗੀ ਕਰਦਾ ਨਾ, ਉਹ ਨਾਮ ਦਾ ਰਸੀਆ ਹੋ ਕਰਕੇ
ਨਾਮ ਦੇ ਅੰਮ੍ਰਿਤ ਰਸ ਨੂੰ ਚਖਣਾ ਕਰਦਾ ਤੇ ਨਾਮ ਦਾ ਅੰਮ੍ਰਿਤ ਰਸ ਐਸਾ ਹੈ ਜਿਹੜਾ ਦੁਨੀਆਂ ਦੇ ਕੁੱਲ ਪਦਾਰਥਾਂ ਦੇ ਨਾਲੋਂ ਵੱਡਾ ਹੈ। ਫਿਰ ਬੇਨਤੀ ਕਰਾਂ, ਦੁਨੀਆਂ ਦੇ ਕੁੱਲ ਪਦਾਰਥਾਂ ਦੇ ਰਸ ਮਿਲਾ ਕਰਕੇ ਇੱਕ ਬੂੰਦ ਬਣਦੇ ਨੇ ਤੇ ਵਾਹਿਗੁਰੂ ਜੀ ਦੀ ਬੰਦਗੀ 'ਚੋਂ ਪ੍ਰਾਪਤ ਹੋਣ ਵਾਲਾ ਰਸ ਨਾਮ ਦਾ ਰਸ, ਅੰਮ੍ਰਿਤ ਬਾਣੀ ਦਾ ਰਸ ਅਥਵਾ ਆਤਮ ਰਸ, ਅਥਾਹ ਅਨੰਤ ਸਾਗਰ ਹੈ ਜਿਸ ਦਾ ਕੋਈ ਅੰਤ ਨਹੀਂ ਆਉਂਦਾ ਹੈ, ਥਾਂ ਨਹੀਂ ਪਾਇਆ ਜਾਂਦਾ ਹੈ। ਹਜ਼ੂਰ ਫਰਮਾਵਦੇ ਨੇ ਇਸ ਪ੍ਰਕਾਰ ਸਾਨੂੰ ਤਾਂ ਨਾਮ ਦੇ ਰਸੀਏ, ਨਾਮ ਬਾਣੀ 'ਚੋਂ ਅੰਮ੍ਰਿਤ ਰਸ ਪ੍ਰਾਪਤ ਕਰਨ ਵਾਲੇ ਹੀ ਚੰਗੇ ਲੱਗਦੇ ਨੇ, ਉਹ ਹੀ ਵਾਹਿਗੁਰੂ ਜੀ ਦੇ ਦਰ 'ਤੇ ਪ੍ਰਵਾਨ ਨੇ, ਤੋੜ ਨਿਭ ਜਾਂਦੇ ਨੇ, ਵਾਹਿਗੁਰੂ ਜੀ ਦੀ ਸਰੂਪ ਦੀ ਅਭੇਦਤਾ ਨੂੰ ਪ੍ਰਾਪਤ ਕਰਦੇ ਨੇ, ਨਾਮ ਰਸ ਨੂੰ ਪ੍ਰਾਪਤ ਕਰਕੇ ਵਾਹਿਗੁਰੂ ਜੀ ਦੇ ਅੰਦਰ ਹੀ ਲੀਨ ਹੋ ਜਾਂਦੇ ਨੇ। ਆਤਮ ਰਸ ਜੋ ਜਨ ਹੀ ਸੋ ਹੈ ਖਾਲਸ ਦੇਵ, ਪ੍ਰਭ ਮਹਿ ਮੋਹ ਮਹਿ ਤਾਸ ਮਹਿ ਰੰਚਕ ਨਾਹਿ ਨਿਭੇਵ। ਇਸ ਪ੍ਰਕਾਰ ਗੁਰਸਿੱਖਾਂ ਦੀ ਬੇਨਤੀ ਕਰਨੇ 'ਤੇ ਸਤਿਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਪਰ ਉਪਕਾਰੀ ਸਾਹਿਬ ਜੀ ਨੇ ਕਿਰਪਾਲਤਾ ਕਰਕੇ ਅੰਮ੍ਰਿਤ ਉਪਦੇਸ਼ ਦੀ ਦਾਤ ਬਖਸ਼ਿਸ਼ ਕਰਨਾ ਕੀਤੀ ਹੈ ਜੀ। ਸਤਿਗੁਰੂ ਜੀ ਦੇ ਪਾਵਨ ਉਪਦੇਸ਼ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਦੀ ਤਖਤਾਂ 'ਤੇ ਸੁਭਾਏਮਾਨ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀਓ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਕਿਰਪਾਲਤਾ ਕਰਕੇ ਖਿਮਾ ਅੱਗੇ ਵਾਸਤੇ ਸਮਰੱਥ ਬਖਸ਼ੋ ਜੀ। ਸਤਿਗੁਰੂ ਜੀ ਦੇ ਗੁਰਸਿੱਖ ਪਿਆਰੇ ਸਾਧ ਸੰਗਤ ਜੀ, ਭੁੱਲਾਂ ਚੁੱਕਾਂ ਦੀ ਖਿਮਾ ਅੱਗੇ ਵਾਸਤੇ ਸਮਰੱਥ ਬਖਸ਼ੋ। ਗੁਰ ਚਰਨਾਂ ਵਿਖੇ ਰਜੋਈ ਕਰੀਏ ਸੱਚੇ ਪਾਤਸ਼ਾਹ, ਸਾਡੀਆਂ ਸਭਨਾਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰ ਲਵੋ। ਜੋ ਆਪ ਜੀ ਦੇ ਅੰਮ੍ਰਿਤ ਉਪਦੇਸ਼ ਪੜ੍ਹੇ ਹਨ, ਸ਼੍ਰਵਣ ਕੀਤੇ ਹਨ, ਕਥਨ ਕੀਤੇ ਹਨ, ਸਾਡੇ ਸਾਰਿਆਂ ਦੇ ਹਿਰਦਿਆਂ ਵਿੱਚ ਵਸਾ ਕਰਕੇ ਦਰੋਂ ਘਰੋਂ ਪਿਆਰੀ ਗੁਰਸਿੱਖੀ, ਸਿਮਰਨ ਭਜਨ ਬੰਦਗੀ, ਪ੍ਰੇਮਾ ਭਗਤੀ ਦੀ ਦਾਤ ਬਖਸ਼ ਕਰਕੇ ਆਪਣੇ ਸਨਮੁੱਖ ਬਣਾਈ ਰੱਖੋ। ਗਰੀਬ ਨਿਵਾਜ ਸਤਿਗੁਰੂ ਜੀ ਕਿਰਪਾਲਤਾ ਕਰਕੇ ਸਭਨਾਂ ਦੀਆਂ ਮਨੋਕਾਮਨਾਵਾਂ ਗੁਰਮਤ ਅਨੁਸਾਰ ਪੂਰੀਆਂ ਕਰਨ, ਯਾਤਰਾ ਸਫਲ ਕਰਨ ਜੀ। ਪਾਵਨ ਗੁਰੂ ਉਪਦੇਸ਼ ਦੀਆਂ ਅਖੀਰਲੀਆਂ ਪੰਕਤੀਆਂ ਪੜ੍ਹ ਕੇ ਸਮਾਪਤੀ ਹੈ ਜੀ। ਕਾਹੂ ਤੀਰ ਕਾਹੂ ਨੀਰ, ਕਾਹੂ ਬੇਦ ਵਿਚਾਰ, ਨਾਨਕਾ ਭਗਤ ਪ੍ਰਿਯ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੀ ਅਚੁੱਤ ਹੀ ਪਾਰ ਬ੍ਰਹਮ ਅਬਿਨਾਸੀ ਅਗਨਾਸ, ਹੇ ਪੂਰਨ ਹੇ ਸਰਬ ਮੈਂ ਦੁਖ ਪੰਜਨ ਗੁਣ ਤਾਸ, ਹੇ ਸੰਗੀ ਹੇ ਨਿਰੰਕਾਰ ਹੇ ਨਿਰਗੁਣ ਸਭ ਟੇਕ, ਹੇ ਗੋਬਿੰਦ ਹੇ ਗੁਣ ਨਿਧਾਨ ਜਾ ਕੈ ਸਦਾ ਬਿਵੇਕ, ਹੇ ਅਪਰੰਪਰ ਹਰ ਹਰੀ ਹੈ ਭੀ ਹੋਵਨ ਹਾਰ, ਹੇ ਸੰਤ ਕੈ ਸਦਾ ਸੰਗ ਨਿਧਾਰ ਆਧਾਰ, ਹੇ ਠਾਕੁਰ ਹਉ ਦਸਰੋ ਮੈਂ ਨਿਰਗੁਣ ਗੁਣ ਨਹੀਂ ਕੋਈ, ਨਾਨਕ ਦੀ ਜੈ ਨਾਮ ਦਾਨ ਰਾਖੋ ਹੀਏ ਪਰੋਈ, ਆਈ ਪ੍ਰਭ ਸਰਨਾਗਤੀ ਕਿਰਪਾ ਨਿਦ ਦਿਆਲ, ਏਕ ਅੱਖਰ ਹਰ ਮਨ ਬਸਤ ਨਾਨਕ ਹੋਤ ਨਿਹਾਲ, ਵਾਹਿਗੁਰੂ ਨਾਮ ਜਹਾਜ਼ ਹੈ ਚੜੇ ਸੋ ਉਤਰੈ ਪਾਰ, ਜੋ ਸਰਦਾ ਕਰ ਸੇਵ ਦੇ ਗੁਰ ਪਾਰ ਉਤਾਰਨ ਹਾਰ, ਕਥਾ ਨਿਤਾ ਪ੍ਰਤ ਹੋਤ ਹੈ ਸੁਣੋ ਸੁ ਸਿੰਘ ਸੁਜਾਨ, ਨਾਨਕ ਗੁਰੂ ਗੋਬਿੰਦ ਸਿੰਘ ਜੀ ਸਦਾ ਕਰੈ ਕਲਿਆਣ, ਨਾਨਕ ਗੁਰੂ ਗੋਬਿੰਦ ਸਿੰਘ ਜੀ ਸਦਾ ਕਰੈ ਕਲਿਆਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਜ ਕੇ ਜੈਕਾਰਾ ਜਾਵੇ ਸੋ ਨਿਹਾਲ ਹੋ ਜਾਵੇ, ਸਤਿ ਸ੍ਰੀ ਅਕਾਲ ਗੁਰਬਰ ਅਕਾਲ ਦੇਗ ਤੇਗ ਫਤਿਹ, ਗੁਰੂ ਪੰਥ ਖਾਲਸੇ ਦੇ ਚੜ੍ਹਦੀ ਕਲਾ ਰੱਖਣੀ ਸੱਚੇ ਪਾਤਸ਼ਾਹ ਜੀ ਮਹਾਰਾਜ।
ਕਾਂ